सत श्री अकाल, इंडिया न्यूज़ पंजाब देख रहे तमाम दर्शकों का स्वागत है। मैं नवीन कुमार लैके हाजिर हाँ अज का डिबेट शो, जिदे विच असी गल करांगे। करनाल पुलिस ने 3 तो 4 जिहड़े शक्की अतवादी ने उन्हां नूं गिरफ़्तार किया है, और ये अज की जेकर पुलिस प्रशासन की गल करिए बहुत बड़ी कामयाबी पुलिस नूं अज मिली है, जिदे विच उन्हां ने 4 अतवादियों नूं करनाल दे विच जिहड़ा है वह गिरफ़्तार किया है। सो पंजाब तो दिल्ली वाल ये जा रहे सी इनोवा गड्डी दे विच, इन्हां दे कोल भारी मात्रा दे विच जिहड़ा है बारूद जिहड़ा है वह बरामद किया गया है, और पुलिस प्रशासन दे वल्लों एक वड्डी कामयाबी जिहड़ी अज हासिल की गई है। सो इहदे उत्ते विचार करन लई, चर्चा करन दे लई साडे नाल अज साडे मेहमान जुड़नगे। उस तो पहला तुहानू करनाल दीआं उह तस्वीरां दिखाने आ जिहदे विच अज पुलिस प्रशासन नूं जिहड़ी वड्डी कामयाबी मिली है, और प्रशासन दा इहदे बारे की कहना है आओ देखदे हां। सो करनाल तो 4 अतवादियों को गिरफ़्तार किया गया, तुसी तस्वीरां दे विच देख रहे हो बब्बर खालसा दे 4 अतवादी जिहड़े ने वह गिरफ़्तार किए गए ने, हथियार बरामद किए गए ने इन्हां तों, इन्हां दे कोलों एक इनोवा कार है जिहड़ी वह बरामद की गई है। पुलिस नूं अज एक वड्डी कामयाबी मिली है, और बब्बर खालसा इंटरनेशनल दे नाल इन्हां दे जिहड़े ने संबंध दसे जा रहे हैं। सो तस्वीर दे तुसी विच ओ इनोवा कार भी देख रहे हो जिहदे विच सवार होकर ये पंजाब तो जिहड़े दिल्ली जा रहे सी। हालांकि दसन दे मुताबक ये आ रहा कि ये जिहड़ा असला सी इहनू इन्हां ने नंदेड़ दे विच लैके जाना सी, और दस्या जा रहा भी इस तो पहला भी इन्हां दे वल्लों नंदेड़ दे विच जिहड़ा है कि असला भेजिया गया है। सो पुलिस प्रशासन नूं एक वड्डी कामयाबी मिली है, क्योंकि जेकर गल करिए भी ये असला आंदा कित्थों है, सरहद पार तो हमेशा ही साडे जिहड़े बहुत सारे प्रशासनिक अधिकारी ने उन्हां दे वल्लों कहा जाता है भी सरहद पार तो ये जिहड़ी वड्डी खेप है पंजाब दे विच आंदी है, और उस तो बाद जिहड़ी अलग अलग जगह दे उत्ते जिहड़ी है ये शिफ्ट की जाती है। सो अज पंजाब पुलिस नूं, हरियाणा पुलिस नूं वड्डी कामयाबी मिली है, उन्हां दे एक सांझे ओपरेशन दे विच ये वड्डी जिहड़ी कामयाबी है जिहड़ी पुलिस नूं मिली है। खालसा दे 4 अतवादी गिरफ़्तार किए गए ने, और बहुत जल्द इस दे उपर गलबात करन लई साडे नाल साडे मेहमान जुड़नगे, और उन्हां दे नाल गलबात भी करांगे। बब्बर खालसा दे 4 अतवादी गिरफ़्तार किए गए ने, और इहदे उत्ते जिहड़े हरियाणा दे गृह मंत्री ने उन्होंने ये उत्ते टिप्पणी की है, उन्होंने की किया आओ तो सुनाने। गाड़ी में पंजाब की तरफ से 4 आतंकवादी एक गाड़ी में जा रहे थे, इनपुट मिलने पर हरियाणा पुलिस ने उनको गिरफ्तार किया है। उनके पास से काफी बारूद मिला है। देखिए अभी हम सब इन्वेस्टिगेशन कर रहे हैं, इससे ज्यादा हम नहीं बता सकते। सो साजिश पिछे मास्टरमाइंड रिंदा दसिया जाता है। करनाल च बब्बर खालसा दे 4 अतवादियों नू काबू किया गया है, और इस साजिश दे पिछे जिहड़ा कि बब्बर खालसा दे नाल संबंध दसे जाते हैं, पाकिस्तान च बैठे अतवादी हरविंदर सिंह दे वल्लों ये ड्रोन राही, जो हुण तक खबरां निकल के सामने आ रही ने कि ड्रोन राही इस धमाके खेज जिहड़ी समगरी नूं ड्रोन राही सुटिया जांदा है। सो अज सवेरे भी ड्रोन दी जिहड़ी ड्रोन देखिया गया है सरहद दे उपर, और जेकर गल करिए पिछले एक हफ्ते दी, पिछले एक हफ्ते दे विच 2 वारी जिहड़ी ड्रोन नूं सरहद दे उपर देखिया गया है। और जेकर गल जम्मू कश्मीर दी करिए तां जम्मू कश्मीर दे सांबा दे विच बॉर्डर तों 150 मीटर दी दूरी दे उत्ते एक सुरंग मिली है, और जेकर गल की जाए ये सुरंग पाकिस्तान दे विच किया जा रहा कि बहुत लंबी सुरंग है, और ये पाकिस्तान तक ये जांदी दसी जा रही है कि हो सकता है कि बहुत सारे जिहड़े आतंकवादी ने वो इस सुरंग दे राही भी जिहड़ा है देश दे विच आए होण, और उहदे नाल ही जिहड़ी समगरी है जिहड़ी धमाका खेज जिहड़ी समगरी जिहड़ी मिल रही है वो ड्रोन राही सिट्टी जाती है, इन्हां सुरंगां राही आउंदी है। तो जे गल करिए पिछले 1.5 साल की, पिछले 1.5 साल के 5 सुरंगा सरहदी खेतर तो पिछले 5 साल 5 सुरंगा मिली ने। सो ये बड़ी एक
जे कही कि एक खतरनाक गल है जिदे नाल कि असी ये कह सकते हैं कि पंजाब दे विच या देश दे विच बहुत सारी जिहड़ी धमाकाखेज समगरी है वह भी आई हो सकती है। जेकर गल करिए आतंकवादियों की वह भी जिहड़े ने दाखिल होए हो सकते हैं। सो ये बहुत वड्डी आतंकवादी जिहड़ी साजिश सीगी अतवादियों के वलों जिहड़ा RDX बरामद होने की भी गल की जा रही है। सो जिहड़ी धमाकाखेज जिहड़ी समगरी सी वह RDX भी हो सकता है। ये वो भी तुरंत मौके पर पहुंच गई SHO समेत और चारों जो टीमें हैं इन्होंने बड़े अच्छे ढंग से काम किया और लोगों उनको चारों जो युवक हैं इनको राउंड अप किया। हरियाणा पुलिस का अपना वो देखिए जिस भी एजेंसी से नाम मिला हो हमें क्रेडिबल इनपुट एजेंसी से मिला था। फायरिंग वगैरह तो नहीं किसी की तरह से की गई जी? ये DL नंबर की गाड़ी है लेकिन अभी इस गाड़ी के ओनरशिप किसके नाम है, कब खरीदी गई थी वो भी हम पूछ सकते हैं। एग्जैक्ट लोकेशन क्या सर जहाँ से अरेस्ट हुआ है? जी बसाड़ा टोल के पास, बसाड़ा टोल टच के पास। जी जी ठीक है सर। तो आप बड़ी खबर इस समय देखते हैं, उसने एक ऐप के जरिए लोकेशन भेजी थी, आदिलाबाद के आसपास की लोकेशन है, वहाँ पर इनको ये जो एक्सप्लोजिव्स है और जो हथियार है वो रख करके आदिलाबाद दिल्ली सर ना तेलंगाना के पास, तेलंगाना में वहाँ संगठन से जुड़े हुए हैं। पाकिस्तान से लोकेशन भेजी थी सर? हाँ जी सर। सिर्फ हथियार रख के आने थे या किसी घटना को अंजाम देना था? देखिए इनको जो हरविंदर सिंह जो रिंदा है वो एक लोकेशन भेजता है, उस लोकेशन पे ये जो फिरोजपुर में जहाँ पर ड्रोन के जरिए सप्लाई होती है वो भी जो गुरप्रीत है उसका एक फ्रेंड है आकाशदीप, उसी के ननिहाल का खेत है वो, उन्होंने लोकेशन इन्होंने उनको भेजी थी ताकि वहाँ पर सप्लाई पहुँचाई जा सके। ड्रोन के जरिए वहाँ पर सप्लाई होती है, फिर ये वहाँ से जो भी विस्फोटक पदार्थ या हथियार आते हैं उसको फिर ये हरविंदर सिंह रिंदा के द्वारा बताई गई लोकेशन पर रख करके आ जाता है। संगठन से जुड़ा हुआ पहले हरविंदर जो है ये पहले किसी संगठन का नाम आ रहा है? बिल्कुल देखिए वो भी हम अभी पूछताछ कर रहे हैं, वो डेफिनेटली आतंकी गतिविधि में संलिप्त रहा है और दो कंसाइनमेंट इनको ऑलरेडी वो भेज चुका है। बरामद क्या क्या हुआ है सर? बरामद क्या क्या हुआ है? देखिए जो पूछताछ हुई उसके अनुसार IDs है जिसमें एक्सप्लोजिव्स की पुष्टि हुई है। सर क्या गुड़गांव से क्या हुआ है? बरामद क्या हुआ सर? जो गुड़गांव के अंदर एक्सप्लोजिव मिले थे क्या उससे कोई लेना देना? अभी पूछताछ में ऐसी कोई बात सामने नहीं जी है। जो पहले ये नांदेड़ के पास में भी एक बार कंसाइनमेंट देके रख के आ चुके हैं और अब जो आदिलाबाद के पास की जो लोकेशन है वो इनके फोन में भी अवेलेबल है। अभी जो हमारी DDDS की टीम है वो मौके पे आई हुई है। ਇਹਦਾ ਨਾਂ ਇੱਕ ਦਾ ਨਾਂ ਦੀਪਾ ਹੈ ਜੀ, ਇੱਥੇ ਦੀਪਾ ਦੀਪਾ ਦੀ ਪਾਉਂਦੇ ਆ, ਇੱਕ ਦਾ ਨਾਂ ਗੋਪਾਂਦੇ ਉਹਨੂੰ ਕੱਚਾ ਨਾਂ ਗੋਪਾ। ਕਿੰਨੀ ਦੇਰ ਤੋਂ ਇੱਥੇ ਰਹਿ ਰਹੇ? ਇਹ ਤਾਂ ਬਹੁਤ ਪੁਰਾਣੇ ਰਹਿੰਦੇ ਜੀ, ਹਥਿਆਰਾਂ ਬਾਰੇ ਨਹੀਂ ਸਾਨੂੰ ਕੁਛ ਕਹਿ ਸਕਦੇ। ਕੁਛ ਨਹੀਂ, ਅਮਨਦੀਪ ਜਿਹੜਾ ਉਹ ਤਾਂ ਇੱਥੇ ਟੈਕਸੀ ਚਲਾਉਂਦਾ, ਟੈਕਸੀ ਚਲਾਉਂਦਾ ਇੱਥੇ ਜੀ, ਅਤੇ ਦੂਜਾ ਵਹਿ ਬੇਦਖਲ ਕੀਤਾ ਇਹਨਾਂ ਦੀ ਦਾਦੀ ਦੇ ਜਿਉਂਦਾ ਉਹਨੇ ਬੇਦਖਲ ਕੀਤਾ ਜੀ। ਦੂਜੇ ਗੋਰਪੁਰੀ ਗੋਪੇ ਦੇ, ਗੋਪੇ ਦੇ ਮਾਮਲੇ ਦਰਜ ਨੇ ਉਹ ਘਰ, ਦੂਜਾ 3-4 ਮਾਮਲੇ ਉਹਦੇ ਦਰਜ ਜਲੰਧਰ ਪੁਲਿਸ ਨੇ ਕੀਤੇ ਹੋਏ ਆ। ਅੱਛਾ, ਉਹ ਬੇਦਖਲ ਘਰੋਂ ਕੀਤਾ, ਪਰ ਦੀਪੇ ਤੇ ਕੋਈ ਨਹੀਂ ਹੈਗਾ ਇਹਦੇ ਤੇ, ਅਮਨਦੀਪ ਤੇ ਕੋਈ ਮਾਮਲਾ ਨਹੀਂ। ਬੇਦਖਲ ਸੀ ਤੇ ਦੋਵੇਂ ਭਰਾ ਇਕੱਠੇ ਹੀ ਫੜੇਗੇ ਨਾਲ ਦੋ ਸਾਥੀ। ਇਹ ਤੇ ਉਹ ਜੀ ਉਹਨਾਂ ਨੂੰ ਪਤਾ ਹੋ ਸਕਦਾ, ਬਾਹਰ ਦੇਖੋ ਕਿ ਬਾਹਰ ਨਾ ਪਤਾ ਹੋ ਸਕਦਾ, ਆਪਾਂ ਕਿਸੇ ਘਰ ਦੀ ਦਖਲਬਾਜ਼ੀ ਨਹੀਂ ਦੇ ਸਕਦੇ ਨਾ। ਜੀ ਪਿੰਡ ਦੇ ਵਿੱਚ ਰਹਿੰਦੇ ਸੀ? ਹਾਂਜੀ। ਤੁਹਾਡੇ ਸਾਹਮਣੇ ਕੋਈ ਐਵੇਂ ਦੀ ਕੋਈ ਗੱਲ ਸਾਹਮਣੇ ਆਈ ਹੋਵੇ ਜਾਂ ਕੋਈ ਹੋਵੇ ਕੋਈ ਐਵੇਂ ਦੀ ਕੋਈ ਚੀਜ਼ ਆਈ ਤੁਹਾਡੇ ਸਾਹਮਣੇ? ਨਹੀਂ ਸਾਡੇ ਸਾਹਮਣੇ ਤੇ ਨਹੀਂ ਕੋਈ ਆਈ ਜੀ ਗੱਲ, ਸਾਨੂੰ ਤਾਂ ਸਵੇਰੇ ਪਤਾ ਲੱਗਾ ਅੰਦਾਜ਼ਾ ਸੀਗਾ, ਰਵਈਆ ਕਿਵੇਂ ਦਾ ਹੈਗਾ ਸੀਗਾ ਦੀਪੇ ਦਾ? ਦੀਪਾ ਠੀਕ ਸੀ, ਮੁੰਡਾ ਵਧੀਆ ਸੀ, ਮਿਲਣਸਾਰ ਮੁੰਡਾ, ਮਿਲਣਸਾਰ ਮੁੰਡਾ ਹੀ, ਹੁਣ ਬਾਕੀ ਕਿਸੇ ਦੇ ਦਿਲ ਦਾ ਨਹੀਂ ਪਤਾ ਵੀ ਦਿਲ ਤੇ ਕਿਸੇ ਦੇ ਕੀ ਹੈਗਾ ਕੀ ਨਹੀਂ। ਨਾਨਕੇ ਕਿੱਥੇ ਰਹਿੰਦੇ? ਇਹਨਾਂ ਦੇ ਨਾਨਕੇ ਆਈ ਫਿਰੋਜ਼ਪੁਰ ਆਈ, ਫਿਰੋਜ਼ਪੁਰ ਇਹਨੇ ਮਤਲਬ ਜੀ ਮੰਮੀ ਦੀ ਡੈਥ ਹੋਈ ਹੋਈ। ਅੱਛਾ, ਇਹ ਮਤਲਬ ਮੰਮੀ ਦੀ ਡੈਥ ਹੋਈ, ਡੈਡੀ ਦੀ ਵੀ ਹੋਈ ਆ, ਇਹਨਾਂ ਨੂੰ ਦਾਦੀ ਨੇ ਪਾ ਲਿਆ ਇਹਨਾਂ ਦੀ ਨੇ। ਕਿੱਥੇ ਨਾਨਕੇ, ਕਿੱਥੇ ਫਿਰੋਜ਼ਪੁਰ ਦੇ ਕਿਹੜੇ ਪਿੰਡ 'ਚ? ਨਾ ਉਰੇ ਆ ਅਤੇ ਛਾਉਣੀ ਜੀ ਆ, ਦੂਜਾ ਕੋ ਬਸਤੀ ਜੀ ਵੱਜਦੀ, ਪਤਾ ਬਸਤੀ ਵੱਜਦੀ ਬਾਅਦ ਆ ਮਾਹੌਲ ਰੀਅਲ 'ਚ ਨਹੀਂ ਹੈਗਾ। ਮਤਲਬ ਮਿਲਣਸਾਰ ਸੀਗਾ? ਹਾਂ ਮਿਲਣਸਾਰ ਠੀਕ ਸੀ, ਉਹ ਐਵੇਂ ਦੀ ਗੱਲ ਨਹੀਂ ਸੀ, ਐਵੇਂ ਦੀ ਗੱਲ ਨਹੀਂ ਸੀ, ਹਾਂ ਤਾਂ ਦਿਨੇ ਪਤਾ ਲੱਗਾ ਜਦੋਂ ਮਲਾਈ ਮਿਲੇ। ਸੋ ਅੱਜ ਦੀ ਜਿਹੜੀ ਵੱਡੀ ਘਟਨਾ ਹੋਈ ਹੈ ਉਹਦੇ ਬਾਰੇ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਨੇ ਕਾਂਗਰਸ ਪਾਰਟੀ ਤੋਂ ਜਗਮੀਤ ਢਿੱਲੋਂ, BJP ਤੋਂ ਗੁਰਦੀਪ ਸਿੰਘ ਗੋਸ਼ਾ ਔਰ ਆਮ ਆਦਮੀ ਪਾਰਟੀ ਤੋਂ ਜਗਤਾਰ ਸਿੰਘ ਸੰਘੇੜਾ। ਸਾਰੇ ਹੀ ਜਿਹੜੇ ਸਾਡੇ ਮਹਿਮਾਨ ਨੇ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜੇਕਰ ਸਭ ਤੋਂ ਪਹਿਲਾਂ ਚੱਲਦੇ ਹਾਂ ਆਮ ਆਦਮੀ ਪਾਰਟੀ ਦੇ ਜਗਤਾਰ ਸਿੰਘ ਸੰਘੇੜਾ ਉਹਨਾਂ ਦੇ ਕੋਲ। ਸਰ, ਜਿਹੜਾ ਅੱਜ ਕਰਨਾਲ ਦੇ ਵਿੱਚ 4 ਆਤੰਕਵਾਦੀ ਫੜੇ ਗਏ ਨੇ, ਉਹਨਾਂ ਦੇ ਬਾਰੇ ਕੀ ਕਹਿਣਾ ਹੈ? ਕਿਉਂਕਿ ਇਹ ਜਿਹੜੇ ਚਾਰੋਂ ਨੇ ਇਹ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ। ਪੰਜਾਬ ਸਰਕਾਰ ਇਸ ਵੇਲੇ ਕੰਮ ਕਰ ਰਹੀ ਆ, ਉਹਨੇ ਸਭ ਤੋਂ ਪਹਿਲਾਂ ਜਿਹੜਾ ਕੰਮ ਕੀਤਾ ਆ ਉਹ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਵਿੱਚ ਮੇਨਟੇਨ ਕਰਨ ਲਈ ਤੇ ਪੰਜਾਬ ਪੁਲਿਸ ਦੀ ਵਰਕਿੰਗ ਦੇ ਵਿੱਚ ਜਿਹੜੀ ਬੇਲੋੜੀ ਸਿਆਸੀ ਦਖਲ ਅੰਦਾਜ਼ੀ ਸੀਗੀ ਪਹਿਲੀਆਂ ਸਰਕਾਰਾਂ ਵੇਲੇ ਆਪਣੇ ਉਹਨਾਂ ਦੇ ਨਿੱਜੀ ਮਕਸਦ ਪੂਰੇ ਕਰਨ ਲਈ ਉਹਨੂੰ ਖਤਮ ਕੀਤਾ ਆ। ਸੋ ਪੰਜਾਬ ਪੁਲਿਸ ਬਹੁਤ ਸ਼ਾਨਦਾਰ ਕੰਮ ਕਰ ਰਹੀ ਆ ਪੰਜਾਬ ਸਰਕਾਰ ਦੀ ਦੇਖ ਰੇਖ ਹੇਠ।
ਤੇ ਇਹ ਜਿਹੜੇ ਇੱਥੇ ਕੋਈ 300 ਕਿਲੋਮੀਟਰ ਦੀ ਚੇਸ ਸ਼ੁਰੂ ਹੋਈ ਆ ਫਾਜ਼ਿਲਕਾ ਤੋਂ ਡੀ ਜੀ ਪੀ ਸਾਹਿਬ ਨੇ ਸਾਰਾ ਆਪਣਾ ਡਿਟੇਲ ਦੱਸੀ ਆ ਉਹਦੇ ਵਿੱਚ ਜਿਹਦੇ ਵਿੱਚ 4 ਲੋਕ ਪਕੜੇ ਗਏ ਨੇ ਨਾਲ ਉਹਨਾਂ ਕੋਲ 3 IED 2.5 ਕਿਲੋ ਦਾ ਜਿਹੜਾ ਮਟੈਲਿਕ ਵਿੱਚ ਪੈਕ ਕੀਤਾ ਸੀਗਾ ਹੋਰ ਅਸਲਾ ਵੀ ਹੈਗਾ ਹੋਰ ਵੀ ਸਾਰਾ ਕੁਛ ਹੈਗਾ ਸੋ ਇਹਦੇ ਵਿੱਚ ਸਰਕਾਰ ਦੀ ਆਲਾ ਕਾਰਗੁਜ਼ਾਰੀ ਕਰਕੇ ਪੰਜਾਬ ਪੁਲਿਸ ਦੀ ਜਿਹੜੀ ਆ ਕੰਪੀਟੈਂਸੀ ਕਰਕੇ ਹਰਿਆਣਾ ਪੁਲਿਸ ਦੀ ਮਦਦ ਨਾਲ ਜੋ ਸੂਈਆ ਏਜੰਸੀਆਂ ਤੋਂ ਜੋ ਇਨਵੈਸਟੀਗੇਟਿੰਗ ਏਜੰਸੀ ਤੋਂ ਇਨਪੁੱਟ ਮਿਲੀ ਸੀ ਉਹਦੇ ਨਾਲ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਹੜੀ ਕਿ ਬਹੁਤ ਵੱਡੀ ਘਟਨਾ ਕੋਈ ਦੁਰਘਟਨਾ ਹੋ ਸਕਦੀ ਸੀ ਬਹੁਤ ਵੱਡਾ ਅਟੈਕ ਹੋ ਸਕਦਾ ਸੀਗਾ ਜਿਹਨੂੰ ਸੰਭਾਲਣ ਵਿੱਚ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਬੜੇ ਅੱਛੇ ਤਰੀਕੇ ਨਾਲ ਕਾਮਯਾਬ ਹੋਈ ਹੈ ਅਤੇ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਚੌਕਸੀ ਰੱਖੀ ਜਾਏਗੀ ਸੋ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਸੂਬੇ 'ਚ ਸ਼ਾਂਤੀ ਬਹਾਲ ਰੱਖਣਾ ਇਹ ਪੰਜਾਬ ਪੁਲਿਸ ਦਾ ਪ੍ਰਾਇਮਰੀ ਇੱਕ ਕੰਮ ਹੈ ਜਿਹੜਾ ਜਿਹਤੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਬੜੇ ਅੱਛੇ ਤਰੀਕੇ ਨਾਲ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ ਕੰਮ ਕਰ ਰਹੀ ਹੈ ਜੀ ਗੁਰਦੀਪ ਸਿੰਘ ਗੋਸ਼ਾ ਜੀ ਸਵਾਗਤ ਹੈ ਤੁਹਾਡਾ ਜੋ ਅੱਜ ਕਰਨਾਲ ਦੇ ਵਿੱਚ 4 ਅੱਤਵਾਦੀ ਫੜੇ ਗਏ ਨੇ ਉਹਨਾਂ ਦੇ ਬਾਰੇ ਕੀ ਕਹਿਣਾ ਹੈ ਕਿਉਂਕਿ ਸਾਰੇ ਅੱਤਵਾਦੀ ਨੇ ਜਿਹੜੇ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ ਦੇਖੋ ਪਹਿਲਾਂ ਤਾਂ ਮੈਂ ਕੇਂਦਰ ਸਰਕਾਰ ਦੇ IB ਏਜੰਸੀ ਦਾ ਤੇ ਹਰਿਆਣਾ ਸਰਕਾਰ ਦਾ SP ਗੰਗਾ ਰਾਮ ਜੀ ਦਾ ਧੰਨਵਾਦ ਕਰਦਾ ਜਿਹਨਾਂ ਨੇ ਇਹੋ ਜਿਹੇ ਖਤਰਨਾਕ ਅੱਤਵਾਦੀ ਫੜੇ ਆ ਬਹੁਤ ਬੜੀ ਮਾੜਾ ਘਟਨਾ ਘਟ ਸਕਦੀ ਸੀ ਇਸ ਤੋਂ ਪਹਿਲਾਂ ਵੀ ਇਹਨਾਂ ਦੀਆਂ ਜਿਹੜੀਆਂ ਕਹਿੰਦੇ ਵੀ ਖੇਪ ਆਈ ਹੈ ਜਿਹੜੀ ਉਹ ਇਹਦੇ ਜਿਹੜੇ ਨੌਨਿਹਾਲ ਆ ਗੁਰਪ੍ਰੀਤ ਤੇ ਆਕਾਸ਼ਦੀਪ ਦੇ ਖੇਤਾਂ ਦੇ ਵਿੱਚੋਂ ਡਰੋਨ ਦੇ ਰਾਹੀਂ ਜਿਹੜਾ ਪਾਕਿਸਤਾਨ ਕਿਉਂਕਿ ਸਾਡੇ ਨਾਲ ਕਾਫੀ ਵੱਡਾ ਬਾਰਡਰ ਜਿਹੜਾ ਪੰਜਾਬ ਦੇ ਵਿੱਚ ਪਾਕਿਸਤਾਨ ਦਾ ਲੱਗਦਾ ਉੱਤੋਂ ਕਾਫੀ ਵਾਰੀ ਖੇਪ ਆ ਚੁੱਕੀ ਆ ਕੁਛ ਜੰਮੂ ਕਸ਼ਮੀਰ ਚੋਂ ਆ ਚੁੱਕੀ ਆ ਦਿਨਿਆਂ ਖੇਪਾਂ ਡਰੋਨ ਦੇ ਰਾਹੀਂ ਆਉਂਦੀਆਂ ਕਿਉਂਕਿ ਪਹਿਲਾਂ ਵੀ ਕਾਫੀ ਸੁਰੰਗਾਂ ਵੀ ਮਿਲੀਆਂ ਡਰੋਨ ਵੀ ਬੜੇ ਇੱਦਾਂ ਦੇ ਮਿਲੇ ਆ ਜਿਹੜੇ ਹਰਿੰਦਰ ਰਿੰਦੇ ਵਰਗੇ ਜਿੱਥੇ ਪਹਿਲਾਂ ਹੀ ਚੰਡੀਗੜ੍ਹ ਹਰਿਆਣਾ ਪੰਜਾਬ ਮਹਾਰਾਸ਼ਟਰ ਪੱਛਮ ਬੰਗਾਲ ਦੇ ਵਿੱਚ ਕਾਫੀ ਕੇਸ ਦਰਜ ਹੈ ਜਿਹੜਾ ਪਹਿਲਾਂ ਹੀ PO ਹੋ ਚੁੱਕਾ ਪਾਕਿਸਤਾਨ ਦੇ ਵਿੱਚ ਬੈਠ ਕੇ ਕਿਸ ਤਰ੍ਹਾਂ ਆਪਣੇ ਖੇਡ ਰਚਦੇ ਆ ਚਾਹੇ ਇਸ ਤੋਂ ਪਹਿਲਾਂ ਗੋਪਾਲ ਚਾਵਲੇ ਵਰਗੇ ਬੰਦੇ ਹੋਣ ਚਾਹੇ ਪਤਵੰਤ ਸਿੰਘ ਪੰਨੂ ਵਰਗੇ ਬੰਦੇ ਹੋਣ ਜਿਹੜੇ ਜਾਣ ਬੁੱਝ ਕੇ ਭਾਰਤ ਦੇਸ਼ ਦੇ ਵਿੱਚ ਅੱਗ ਲਾਉਣਾ ਚਾਹੁੰਦੇ ਆ ਦੇਖੋ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਦੇ ਤਾਂ ਬੜੀ ਮੁਸਤੈਦੀ ਦੇ ਨਾਲ ਫੜਿਆ ਗਿਆ ਕਿਉਂਕਿ ਕਿੱਦਾਂ ਕਿਸ ਤਰੀਕੇ ਦੇ ਨਾਲ ਉਹਨੂੰ ਲੋਕੇਸ਼ਨ ਸ਼ੇਅਰ ਕੀਤੀ ਗਈ ਕਿਸ ਤਰੀਕੇ ਨਾਲ ਸਵੇਰੇ ਕਿਉਂਕਿ ਬਿਲਕੁਲ ਸਵੇਰ ਦੇ ਵੇਲੇ ਦਾ ਕੰਮ ਹੈ ਸਵੇਰੇ 4 ਵਜੇ ਫੜੇ ਗਏ ਆ ਇਹ ਮੁਸਤੈਦੀ ਕਰਕੇ ਫੜੇ ਗਏ ਪਰ ਜਿੱਥੇ ਆਮ ਆਦਮੀ ਪਾਰਟੀ ਵਾਲੇ ਨਾ ਬੜੇ ਪਿੱਠ ਥਪਾ ਰਹੇ ਸੀਗੇ ਜਗਤਾਰ ਜੀ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਤੁਸੀਂ ਤੁਹਾਡਾ ਇਹ ਹਾਲੇ 5 ਦਿਨ ਨਹੀਂ ਹੋਏ ਪਟਿਆਲੇ ਤੇ ਜੋ ਇੰਸੀਡੈਂਟ ਹੋਇਆ ਨਾ ਤੁਸੀਂ ਜਿਹੜੇ ਹਾਰਡ ਕੋਰ ਹੈ ਨਾ ਉਹਨਾਂ ਨੂੰ ਸਪੋਰਟ ਕਰ ਰਹੇ ਹੋ ਇਹ ਸਪੋਰਟ ਬੰਦ ਕਰਨੀ ਪੈਣੀ ਹੈ ਤੇ ਪੰਜਾਬ ਦੇ ਵਿੱਚ ਵੀ ਅੱਗ ਲੱਗ ਸਕਦੀ ਹੈ ਦੇਸ਼ ਭਰ 'ਚ ਵੀ ਅੱਗ ਲੱਗ ਸਕਦੀ ਹੈ ਭਾਰਤੀ ਜਨਤਾ ਪਾਰਟੀ ਕੇਂਦਰ ਦੀ ਸਰਕਾਰ ਬਿਲਕੁਲ ਸੜਦਾ ਇਹਦੇ ਵਿੱਚ ਬਿਲਕੁਲ ਕੋਈ ਇਹੋ ਜਿਹਾ ਕੰਮ ਨਹੀਂ ਹੋਣ ਦੇਣਾ ਅਸੀਂ ਪਹਿਲਾਂ ਵੀ ਇਸ ਚੀਜ਼ ਦੇ ਖਿਲਾਫ਼ ਕਿਉਂਕਿ ਜਾਣ ਬੁੱਝ ਕੇ ਪੰਜਾਬ ਦੇ ਦੇਸ਼ ਦੇ ਹਾਲਾਤ ਖਰਾਬ ਕਰਨ ਵਾਸਤੇ ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਮੋੜ ਬੰਬ ਧਮਾਕਾ ਆਇਆ ਸੀ ਉਹਦੀਆਂ ਵੀ ਤਾਰਾਂ ਕਿੱਦਾਂ ਜੁੜੀਆਂ ਸੀ ਤੁਹਾਨੂੰ ਸਾਰੀਆਂ ਗੱਲਾਂ ਪਤਾ ਪਿਛਲੇ ਦਿਨੀ ਕਾਂਗਰਸ ਸਰਕਾਰ ਦੇ ਰਾਜ ਦੇ ਵਿੱਚ ਇੱਥੇ ਲੁਧਿਆਣੇ ਦੇ ਵਿੱਚ ਕਚਹਿਰੀ ਦੇ ਵਿੱਚ ਬੰਬ ਧਮਾਕਾ ਸੀ ਉੱਚੇ ਹਰਿੰਦਰ ਰਿੰਦੇ ਦੀ ਲੋੜੀਂਦਾ ਉੱਤੇ ਵੀ ਉਹਦੇ ਤਾਰ ਉੱਤੇ ਜੁੜ ਰਿਹਾ ਇਹ ਚੀਜ਼ਾਂ ਤੋਂ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕੰਮ ਕਰਨਾ ਪੈਣਾ ਪਰ ਕੁਛ ਪਾਰਟੀਆਂ ਸਪੋਰਟ ਕਰ ਰਹੀਆਂ ਇਹੋ ਜਿਹੀ ਸਪੋਰਟ ਨਹੀਂ ਹੋਣੀ ਚਾਹੀਦੀ ਤਾਂ ਜੋ ਕਿ ਮਾਨਵਤਾ ਨੂੰ ਖਤਰਾ ਹੈ ਯਾਦ ਹੋਣਾ ਚਾਹੀਦਾ ਪੰਜਾਬ ਨੇ ਪਹਿਲਾਂ ਬੜਾ ਵੱਡਾ ਸੰਤਾਪ ਭੋਗਿਆ ਇਸੇ ਚੀਜ਼ ਦਾ ਬੜੇ ਨੌਜਵਾਨ ਮਰੇ ਜਿਹ ਚ 17,000 ਹਿੰਦੂ ਤੇ 8,000 ਸਿੱਖ ਤੇ ਨੌਜਵਾਨ ਮਰ ਚੁੱਕੇ ਇਸੇ ਚੱਕਰ ਦੇ ਵਿੱਚ ਤੇ ਅਸੀਂ ਪੰਜਾਬ ਦੇ ਜਾਂ ਦੇਸ਼ ਦੇ ਗੋਸ਼ਾ ਸਾਹਿਬ ਬਿਲਕੁਲ ਅਸੀਂ ਗੋਸ਼ਾ ਸਾਹਿਬ ਸਮੇਂ ਦੇ ਵਿੱਚ ਅਸੀਂ ਕਿਸੇ ਮੋਲ ਨਹੀਂ ਖਰਾਬ ਹੋਣ ਦਿਆਂਗੇ ਗੋਸ਼ਾ ਸਾਹਿਬ ਤੁਸੀਂ ਇੱਕ ਗੱਲ ਕੀਤੀ ਹੈ ਕਿ ਸਿਆਸੀ ਪਾਰਟੀਆਂ ਦਾ ਇਹਨਾਂ ਦਾ ਸਾਥ ਦੇ ਰਹੀਆਂ ਨੇ ਮੈਂ ਤੁਹਾਡੇ ਕੋਲ ਬਾਅਦ ਚ ਆਣਾ ਇੱਕ ਕੁਐਸਚਨ ਮੈਂ ਜਗਮੀਤ ਢਿੱਲੋਂ ਹੁਣਾਂ ਤੋਂ ਲੈ ਲਾਂ ਜਗਮੀਤ ਢਿੱਲੋਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਕਰਨਾਲ ਦੇ ਵਿੱਚ ਜਿਹੜੇ ਅੱਜ 4 ਅੱਤਵਾਦੀ ਫੜੇ ਗਏ ਨੇ ਉਹ ਪੰਜਾਬ ਦੇ ਨਾਲ ਸੰਬੰਧ ਰੱਖਦੇ ਨੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਮੈਂ ਸਮਝਦਾ ਜਿਹੜੇ 4 ਅੱਤਵਾਦੀਆਂ ਦੀ ਪਕੜ ਕੀਤੀ ਗਈ ਹੈ ਉਹ ਇੱਕ ਜਿਹੜੇ ਬੱਬਰ ਖਾਲਸਾ ਦੇ ਨਾਲ ਸੰਬੰਧ ਰੱਖਦੇ ਜਿਹੜੇ ਕਿ ਬੱਬਰ ਖਾਲਸਾ 1978 ਵਿੱਚ ਨਿਰੰਕਾਰੀ ਕਾਂਡ ਤੋਂ ਬਾਅਦ ਹੋਂਦ ਵਿੱਚ ਆਈ ਜਿਹੜਾ ਕਿ ਆਪਾਂ ਪਿਛਲੇ ਦਿਨ ਹੀ ਦੇਖੀਏ ਕਿ ਇੱਕ ਵਾਰ ਫਿਰ ਤੋਂ ਕਾਫੀ ਐਕਟੀਵੇਟ ਹੋ ਗਈ ਹੈ ਸ਼ਾਇਦ ਜਾਂ ਤਾਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਕਰਕੇ ਚਾਹੇ ਬੱਬਰ ਖਾਲਸਾ ਸੀ ਜਿਸ ਦੇ ਕਾਰੂਕਨ ਸਿਰਫ ਪਾਕਿਸਤਾਨ ਵਿੱਚ ਹੀ ਨਹੀਂ ਕੈਨੇਡਾ UK ਅਤੇ ਜਰਮਨੀ ਅਤੇ ਹੋਰ ਵੀ ਦੇਸ਼ਾਂ ਵਿੱਚ ਬੈਠੇ ਨੇ ਚਾਹੇ ਉਹ ਗੁਰਪਤਵੰਤ ਸਿੰਘ ਪੰਨੂ ਸਿੱਖਸ ਫੋਰ ਜਸਟਿਸ ਦਾ ਜਿਹੜਾ ਉਹ ਚਲਾਉਂਦਾ ਹੈ ਤੇ ਜਿਹਨੇ ਪਿਛਲੇ ਦਿਨੀ ਜੋ ਨਾਰਾ ਦਿੱਤਾ ਸੀ ਉਸ ਤੇ ਵੀ ਰਹੀ ਗੱਲ ਮੈਂ ਸਮਝਦਾ ਕਿ ਜਿਹੜੀ ਜਗਤਾਰ ਸਿੰਘ ਸੰਘੇੜਾ ਜੀ ਨੇ ਵੀ ਕਹੀ ਕਿ ਅਸੀਂ ਸਾਡੀ ਪੰਜਾਬ ਦੀ ਪੁਲਿਸ ਜਿਹੜੀ ਆ ਉਹ ਸਿਆਸੀ ਦਬਦਬੇ ਤੋਂ ਪਾਸੇ ਹੋ ਕੇ ਬੜਾ ਸਹੀ ਕੰਮ ਕਰ ਰਹੀ ਹੈ ਮੈਂ ਇਹਨਾਂ ਨੂੰ ਦੱਸਣਾ ਚਾਹਾਂ ਕਿ ਅਗਰ ਪੰਜਾਬ ਪੁਲਿਸ ਤੇ ਤੁਸੀਂ ਥੋੜਾ ਜਿਹਾ ਗੌਰ ਰੱਖਿਆ ਹੁੰਦਾ ਤਾਂ ਜੋ ਪਟਿਆਲਾ ਵਿਖੇ ਹੋਇਆ ਸਾਰੇ ਦੇਸ਼ ਨੇ ਸਾਰੀ ਦੁਨੀਆਂ ਨੂੰ ਵੇਖਿਆ ਕਿ ਕਿਸ ਤਰ੍ਹਾਂ ਚੰਗਿਆੜੀ ਇੱਕ ਮੱਚੀ ਉਹ ਰੁਕ ਸਕਦੀ ਸੀ ਅਗਰ ਤੁਸੀਂ ਆਪਣੀ ਪੁਲਿਸ ਨੂੰ ਅਲਕਾ ਲਾਂਬਾ ਜੀ ਕੁਮਾਰ ਵਿਸ਼ਵਾਸ ਜੀ ਅਤੇ ਹੋਰ ਸਿਆਸੀ ਬਦਲਾ ਖੋਰੀ ਬਦਲੇ ਜਿਸ ਤਰ੍ਹਾਂ ਕੱਲ ਫਿਰ ਤੁਸੀਂ ਬਿਆਨ ਦੇ ਰਹੇ ਸੀ ਕਿ ਮਨਜਿੰਦਰ ਸਿੰਘ ਸਿਰਸਾ ਨੂੰ ਹੀ ਬੁਲਾ ਕੇ ਪੁੱਛ ਗਿੱਛ ਹੋਈ ਕਿਉਂਕਿ ਜੋ
दिल्ली में अरविंद केजरीवाल के विरोधी नेता ने अगर तुम उन्होंने ध्यान से केंद्रित करते उन्होंने झूठे मुकदमे बनाने तो अगर तुम पंजाब के लॉ एंड पीस वाल ध्यान दिता हों तो मैं समझदा कितने ना कि अजिहिया एक्टिविटीज से रोकथाम लग जानी सी। रही गल कुमार विश्वास जो आम आदमी पार्टी के संस्थापकों एक सन उन्होंने बयान से कुछ दिन पहला कितने ना कि आम आदमी पार्टी के अरविंद केजरीवाल से इन्होंने समुची पार्टी का सॉफ्ट कॉर्नर है खालिस्तानिया प्रति। तो मैं समझदा कि यह कितने ना कि बड़ा नाजुक मुद्दा है क्योंकि 1978 निरंकारी कांड तो बाद जिस तरह पंजाब ने 15-18 साल संताप भुल भोगया वो किसी तो भी लुकया नहीं। साड़ी डिबेट में अकाली दल मौजूद नहीं आ, अकाली दल आज सब तो वध हैरान करन बयान दे रहा है कि जेडे कुछ आतंकवादी ने उन्होंने रिहा किया जाए तो भी आतंकवादी ने जिन्हें 17 कतलों के कि एक बार च 18 कतल किए हुए ने जिन्होंने बंब धमाकों में उन्होंने भी रिहाई मांगता है। मैं हमने देख रहा कि एस जी पी सी ने 11 तरीक न एक इकट्ठ बुलाया कि असी जिन्हों की बनती है रिहाई जेडे सजा भोग चुके ने उन्होंने मंगो पर जेडे हार्ड कोर अपराधी ने जिन्हें कि एक केस उन्होंने जुर्म बहुत व्डे ने उन्होंने रिहाई अकाली दल वालों मंगना वह भी ऐसे नाजुक समय में मैं समझता है बड़ी मंदभागी गल है। तो आम आदमी पार्टी रैदर दैन सी एम भगवंत मान दूजिया स्टेटा के दौर से प्रचार तो अपनी स्टेट वाल ध्यान देना चाहिए कि लॉ एंड पीस न किस तरह मेनटेन करना चाहिए। रही गल गुरदीप सिंह गोस्टा जी ने कहा कि बीजेपी सरकार इंटेलीजेंस पूरा वर्क कर रही है तो मैं इन्हों कहा कि तुसी एक डिप्लोमैटिक नीतियां बनाईया सी तुसी कहंदे हो कि तुहाडी डिप्लोमैटिक नीतियां दूजे देशों नाल बड़ियां सफल होईयां ने फिर क्यों नहीं तुसी कैनेडा दे प्रधानमंत्री नूं कह के आ जिहड़े गुरपतवंत सिंह पन्नू जिन्हां दे बयान आए दिन पंजाब विच अग लाउंदे ने क्यों नहीं तुसी उहनां दी एक्सट्रैडिशन मंगदे क्यों नहीं तुसी उहनां दे खिलाफ कार्रवाई मंगदे अगर तुहाडे संबंध दूजे देशों नाल इन्ने ही वधिया ने। ठीक है जगवीर ढिल्लों ठीक है जी। गुरदीप गोशा तुहाडे तों सवाल पुछे गया तुसी की कहना चाहोगे? देखो इन्हां नूं तां बोलण दा बिल्कुल बिल्कुल इन्हां हक नहीं है। जिहड़े लोकां ने अतवाद पंजाब दे विच शुरू कराया होवे जिन्होंने बेकसूर लोगों को खो के मारिया वे जित अतवाद की जड़ यह है इन्होंने अतवाद कुछ लोग माड़े अंसर होंगे कुछ इनोसेंट ना रल जाते हैं जो कोई धक्के हो जाते हैं तो असं दोनों असी बिल्कुल अतवाद को प्रमोट करने वाले बिल्कुल उन्होंने हक च नहीं असं उन्होंने खिलाफ करा चाहे पतवंत सिंह पन्नू है चाहे गोपाल चावला चाहे हरिंदर रिंदे है ये लोग ये सिर्फ अज सियासी रोटियां की खातर अपनी ड्रामेबाजी कर रहे हैं रोज नित नवी इन्हों के बयान चेंज होंगे है जिहड़ी गल रह गई है खालिस्तानिया की होवे चाहे किसी तरह का अतवाद होवे असी उसनू प्रमोट नहीं करन देंगे। असी बार बार एक गल कहना चाहते आम आदमी पार्टी जो भी पंजाब दे विच हुण जदों दी आई है ये क्यों इहोजा सॉफ्ट कॉर्नर उन्होंने वास्ते रखती है? असी तो कहने जिदा हुण पटियाले दे विच होया जो पटियाले दे विच रुक सकदा सीगा उहदे विच की है जिहड़े हार्ड कोर लोग हुंदे ना उह सॉफ्ट कॉर्नर लभदे है वह देखते कि इन्हों के मन च माड़ी गर्म जोशी हैगी उन्होंने चक के इधर इधरले पासे लाए दे क्यों नहीं आप इन्हों पहला रोक देंगे क्यों नहीं उन्होंने सच्चाइया अवगत कराते क्यों आप क्रिमिनल बनाने तो बाद फड़े जाता पहला क्यों नहीं फड़िया जाता। इस करके कांग्रेस को मैं बेनती करता कांग्रेस के बुलारियां तुम जल्दी के उत्ते अग तेल ना पाओ असी डिप्लोमैट ना हर देश दे नाल गल कर रहे असी अतवाद को प्रमोट नहीं करन देंगे जी। मैं गल करता आम आदमी पार्टी के जगतार सिंह संघेड़ा तुसी इहदे बारे की कहना चाहोगे? उन्होंने इल्जाम लगाया है कांग्रेस हालांकि बीजेपी से इल्जाम लगा रही है बीजेपी वाले ने कांग्रेस से इल्जाम लगाए ने पर आम आदमी पार्टी की सरकार है पंजाब दे विच आपां इस जिहड़ी जिहड़ी अतवादियां गतिविधियां हो रही ने इन्हां नूं रोकण लई पंजाब सरकार की पहल रहेगी? दोनों ही रवायती पार्टियां जिहड़ियां पटियाले बारे बोल रही आ इन्हां दे जिहड़े मनछे सीगे जां इन्हां दी चाहत सी अंदरों छुपी हुई वह जिहड़ी आ पूरी नहीं हुई 24 घंटे के बिच बिच दुध का दुध पानी का पानी करके दोषियों नूं सलाखां दे पिछे कर दिता आ कल्ला दोषियों नूं सलाखां दे पिछे नहीं कीता पब्लिक विचों आम लोकां चों शांति पसंद लोकां विचों गड़बड़ करन वाले आंसर जिहड़े आइसोलेट हो गए आ अपनी अपनी पार्टी दे विचों उन्हां नूं बाहर कढ दिता गया आ इह दसण किसे भी चीज़ नूं उन्हां ने सफलतापूर्वक हैंडल कीता आ। कांग्रेस पार्टी तां पंजाब दी बर्बादी दा कारण है ते भारतीय जनता पार्टी जिहड़ी आ उह पूरे इंडिया विच गड़बड़ ते लोक भाईचारे नूं लड़ा के इह गड़बड़ पैदा करन दी जिहड़ी अपनी राजनीति कर रही आ उह च वोटां बटोरन दी कोशिश करदे आ। जिहड़ी अज दी घटना आ इहदा पंजाब पुलिस दे सिरा जांदा आ इहदे विच कुमार विश्वास हुणी कित्थों आ गए जां उह जिहड़ी महिला नेता आ कांग्रेस दी
ਉਹ ਕਿੱਥੋਂ ਆ ਗਈ? ਜੇ ਪਹਿਲਾਂ ਆਮ ਆਦਮੀ ਪਾਰਟੀ 'ਚ ਵੀ ਸੀਗੇ ਤਾਂ ਅਸੀਂ ਰਿਆਇਤ ਥੋੜ੍ਹਾ ਕਰਨੀ ਆ। ਜੇ ਉਹਨਾਂ ਨੇ ਬਿਆਨ ਦਿੱਤੇ ਆ ਕਿ ਪੰਜਾਬ ਵਿੱਚ ਅੱਤਵਾਦ ਦੀਆਂ ਘਟਨਾਵਾਂ ਦਾ ਖਦਸ਼ਾ ਆ ਜਾਂ ਕੋਈ ਆਮ ਆਦਮੀ ਪਾਰਟੀ ਦਾ ਕਰ ਰਿਹਾ ਆ, ਤਾਂ ਪੰਜਾਬ ਪੁਲਿਸ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਊਗੀ? ਉਹ ਪੰਜਾਬ ਪੁਲਿਸ ਆਪਣੇ ਪੱਧਰ 'ਤੇ ਕਾਰਵਾਈ ਕਰ ਰਹੀ ਆ, ਅਸੀਂ ਤਾਂ ਦਖਲ ਹੀ ਨਹੀਂ ਦੇ ਰਹੇ। ਔਰ ਨਾਲ ਸਿਰਸਾ ਸਾਹਿਬ ਦੀ ਜਿਹੜੀ ਗੱਲ ਕਰਦੇ ਆ, ਸਿਰਸਾ ਸਾਹਿਬ ਅਨਟਚੇਬਲ ਨਹੀਂ ਹੈਗੇ, ਸਿਰਸਾ ਸਾਹਿਬ ਕਿਸੇ ਕਾਨੂੰਨ ਤੋਂ ਉੱਪਰ ਨਹੀਂ ਹੈਗੇ। ਜੇ ਅਸੀਂ ਕਿਹਾ ਆ ਤਾਂ ਕਿਹਾ ਆ, ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਆਮ ਆਦਮੀ ਪਾਰਟੀ ਨੇ ਜਿਹੜਾ ਬਿਆਨ ਦਿੱਤਾ ਬੜੀ ਜ਼ਿੰਮੇਵਾਰੀ ਨਾਲ ਦਿੱਤਾ ਆ ਕਿ ਉਹਨਾਂ ਦਾ ਨਾਮ ਵੀ ਆ, ਉਹਨਾਂ ਦੇ ਰੋਲ ਦੀ ਵੀ ਨਿਰਪੱਖ ਜਾਂਚ ਹੋਏਗੀ। ਜੇ ਉਹਨਾਂ ਦਾ ਕੋਈ ਦੋਸ਼ ਪਾਇਆ ਜਾਂਦਾ ਕਾਰਵਾਈ ਵੀ ਹੋਏਗੀ, ਚਾਹੇ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ। ਇਹੀ ਤਾਂ ਆਮ ਆਦਮੀ ਪਾਰਟੀ 'ਚ ਫਰਕ ਹੈ। ਆਮ ਆਦਮੀ ਪਾਰਟੀ ਦੀ ਪੁਲਿਸ ਜਿਹੜੀ ਆ, ਪੰਜਾਬ ਪੁਲਿਸ ਜਿਹੜੀ ਆ, ਕਾਨੂੰਨ ਦੇ ਅਨੁਸਾਰ ਕੰਮ ਕਰ ਰਹੀ ਹੈ, ਐਫੀਸ਼ੀਐਂਟਲੀ ਕੰਮ ਕਰ ਰਹੀ ਆ ਔਰ ਕਾਨੂੰਨ ਦੇ ਅਨੁਸਾਰ ਹੀ ਕਰੇਗੀ। ਇਹਨਾਂ ਵਾਂਗੂ ਨਹੀਂ ਹੈ ਰਵਾਇਤੀ ਸਿਆਸੀ ਪਾਰਟੀਆਂ ਵਾਂਗੂ ਕਿ ਇਹਨੂੰ ਫੜ ਲਓ, ਇਹਨੂੰ ਛੱਡ ਦਿਓ, ਇਹ 'ਤੇ ਮੁਕੱਦਮਾ ਦਰਜ ਕਰ ਲਓ, ਇਸ ਫਾਈਲ ਨੂੰ ਰੱਖ ਲਓ। 5 ਸਾਲ ਕਾਂਗਰਸ ਪਾਰਟੀ ਕੀ ਕਰਦੀ ਰਹੀ ਹੈ ਪੰਜਾਬ ਦੇ ਵਿੱਚ? ਜਦੋਂ ਇਹਨਾਂ ਨੇ ਮੁੱਖ ਮੰਤਰੀ ਬਦਲਿਆ ਉਦੋਂ ਫਿਰ ਦੂਸਰਾ ਪਾਸੇ ਕੰਮ ਸ਼ੁਰੂ ਹੋਣਾ ਸ਼ੁਰੂ ਹੋ ਗਿਆ। ਇਹਨਾਂ ਨੇ 10-10 ਕਰੋੜ ਰੁਪਏ ਮਿਲ ਰਹੇ ਆ, ਜਗਤਾਰ ਸੰਗੀੜਾ ਵਾਰੀ ਨਹੀਂ ਕੰਪਲੀਟ ਕਰ ਸਕੇ। ਸੰਗੀੜਾ ਸਾਹਿਬ, ਮੇਰਾ ਸਵਾਲ ਹੈ ਤੁਹਾਨੂੰ ਕਿ ਪਿਛਲੇ 1 ਹਫ਼ਤੇ ਦੇ ਵਿੱਚ 2 ਡਰੋਨ ਜਿਹੜੇ ਨੇ ਸਰਹੱਦ ਤੋਂ ਫੜੇ ਗਏ ਨੇ, ਸੋ ਪੰਜਾਬ ਸਰਕਾਰ ਦੀ ਕੀ ਇਹਦੇ 'ਤੇ ਪਹਿਲ ਰਹੇਗੀ? ਕਿਉਂਕਿ ਡਰੋਨਾਂ ਦੇ ਰਾਹੀਂ ਇਹ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਵੀ ਜਿਹੜਾ ਧਮਾਕੇ ਖੇਜ ਜਿਹੜੀ ਸਮੱਗਰੀ ਹੈ ਉਹ ਡਰੋਨਾਂ ਰਾਹੀਂ ਸਿੱਟੀ ਜਾ ਰਹੀ ਹੈ। ਦੇਖੋ ਜੀ, ਇਹ ਪਹਿਲਾਂ ਕਾਰਵਾਈਆਂ ਪਹਿਲਾਂ ਵੀ ਹੁੰਦੀਆਂ ਸੀਗੀਆਂ। ਜਦੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤਾਂ ਕੁਛ ਤਾਕਤਾਂ ਚਾਹੁੰਦੀਆਂ ਕਿ ਅਨਸਟੇਬਲ ਕੀਤਾ ਜਾਵੇ ਸਰਕਾਰ ਨੂੰ, ਪਰ ਨਹੀਂ, ਇਹ ਜਿਹੜੀ ਪੰਜਾਬ ਪੁਲਿਸ ਆ ਉਹ ਕੰਮ ਕਰ ਰਹੀ ਆ, ਪੰਜਾਬ ਸਰਕਾਰ ਵੀ ਕੰਮ ਕਰ ਰਹੀ ਆ। ਸਰਹੱਦੀ ਸੂਬਾ ਆ, ਗੱਲ ਤਾਂ ਇਹ ਆ ਵੀ ਹਰ ਇੱਕ ਘਟਨਾ ਤੇ ਨਿਗਾਹ ਰੱਖਣੀ, ਸੂਈ ਏਜੰਸੀਆਂ ਨਾਲ ਵੀ, ਪੰਜਾਬ ਦੀਆਂ ਸੂਈ ਏਜੰਸੀਆਂ ਨਾਲ ਵੀ ਔਰ ਕੇਂਦਰੀ ਏਜੰਸੀਆਂ ਵੀ ਪੂਰਾ ਸਹਿਯੋਗ ਦੇ ਰਹੀਆਂ। ਜਿਹੜੀਆਂ ਫੋਰਸਿਸ ਨੇ, ਏਜੰਸੀਆਂ ਨੇ, ਉਹ ਆਪਣਾ ਕੰਮ ਕਰ ਰਹੀਆਂ ਆ। ਆਹ ਵੀ ਜਿਹੜੇ 4 ਮੁੰਡੇ ਫੜੇ ਆ, ਇਹ ਕੋਈ ਰਾਤੋ ਰਾਤ ਕੋਈ ਉਦਾਂ ਥੋੜੀ ਵੀ ਕਿਸੇ ਨੇ ਕੰਨ 'ਚ ਫੂਕ ਮਾਰਤੀ ਤਾਂ ਫੜ ਲੈ। ਇਹਨਾਂ ਦੀ ਵੀ ਸਾਰੀ ਟਰੈਕਿੰਗ ਹੋ ਰਹੀ ਸੀ। ਹੁਣ ਰੀਸੈਂਟਲੀ ਅਰੈਸਟ ਹੋਣ ਤੋਂ ਪਹਿਲਾਂ ਵੀ 300 ਕਿਲੋਮੀਟਰ ਦੀ ਚੇਜ਼ ਹੈ ਪੰਜਾਬ ਪੁਲਿਸ ਨੇ ਤੇ ਹਰਿਆਣਾ ਪੁਲਿਸ ਨੇ, ਕਿਉਂਕਿ ਇੰਡੀਪੈਂਡੈਂਟਲੀ ਕੰਮ ਕਰ ਰਹੇ ਨੇ, ਆਪਣੀ ਸ਼ੇਅਰ ਕੀਤਾ ਸਾਰਾ ਕੁਛ, ਇਨਫੋਰਮੇਸ਼ਨ ਸ਼ੇਅਰ ਕੀਤੀ ਆ ਏਜੰਸੀਆਂ ਨਾਲ, ਇਨਫੋਰਮੇਸ਼ਨ ਸ਼ੇਅਰ ਕੀਤੀ ਆ ਔਰ ਇਸ ਵੱਡੀ ਘਟਨਾ ਨੂੰ ਹੋਣ ਤੋਂ ਟਾਲਿਆ ਆ। ਇਸ ਤਰ੍ਹਾਂ ਜਿਹੜੀਆਂ ਡਰੋਨ ਦੀਆਂ ਕਾਰਵਾਈਆਂ ਹੋ ਰਹੀਆਂ, ਹੋਰ ਵੀ ਸਾਰਾ ਕੁਛ ਹੋ ਰਿਹਾ, ਸਰਕਾਰ ਉਹਦੇ ਬਾਰੇ ਪੂਰੀ ਤਰ੍ਹਾਂ ਚੌਕਸ ਹੈ, ਸੁਰੱਖਿਆ ਏਜੰਸੀਆਂ ਪੂਰੀ ਤਰ੍ਹਾਂ ਚੌਕਸ ਹੈ, ਸੂਈ ਏਜੰਸੀਆਂ ਪੂਰੀ ਤਰ੍ਹਾਂ ਚੌਕਸ ਹੈ। ਸੋ ਪੰਜਾਬ ਦੀ ਸ਼ਾਂਤੀ ਨੂੰ, ਸੁੱਖ ਸ਼ਾਂਤੀ ਹਰ ਹੀਲੇ ਬਹਾਲ ਰੱਖਿਆ ਜਾਵੇਗਾ। ਜੀ ਜਗਮੀਤ ਢਿੱਲੋਂ ਕੁਛ ਕਹਿਣਾ ਚਾਹ ਰਹੇ ਸੀ। ਜੀ ਮੈਂ ਦੱਸ ਦਵਾਂ, ਗੋਸ਼ਾ ਜੀ ਨੇ ਵੀ ਕਿਹਾ ਅਤੇ ਜਗਤਾਰ ਸੰਗੇੜਾ ਜੀ ਨੇ ਵੀ ਕਿਹਾ, ਸ਼ਾਇਦ ਇਹਨਾਂ ਨੂੰ ਪੰਜਾਬ ਦੇ ਇਤਿਹਾਸ ਦਾ ਪਤਾ ਹੈ ਕਿ ਪੰਜਾਬ ਵਿੱਚੋਂ ਆਤੰਕਵਾਦ ਦਾ ਸੰਪੂਰਨ ਤੌਰ ਤੇ ਸਫਾਇਆ ਕਿਸ ਨੇ ਕੀਤਾ ਸੀ। ਉਹ ਕਾਂਗਰਸ ਪਾਰਟੀ ਨੇ 1992 ਦੇ ਵਿੱਚ ਹੋਣ ਤੋਂ ਆਉਣ ਤੋਂ ਬਾਅਦ ਸ਼ਾਇਦ ਦੁਨੀਆਂ ਵਿੱਚ ਕੋਈ ਅਜਿਹੀ ਮਿਸਾਲ ਹੋਏਗੀ ਕਿ ਜਿੱਥੇ ਆਤੰਕਵਾਦ ਇੰਨਾ ਪਿੰਡੋ ਪਿੰਡ ਘਰੋ ਘਰੀ ਫੈਲ ਗਿਆ ਹੋਵੇ, ਚਾਹੇ ਉਹ ਕਸ਼ਮੀਰ 'ਚ ਵੀ ਫੈਲਿਆ ਸੀ, ਉੱਥੋਂ ਨਹੀਂ ਖਤਮ ਹੋ ਸਕਿਆ, ਇਰਾਕ, ਇਰਾਨ, ਹੋਰ ਦੇਸ਼ਾਂ ਵਿੱਚ, ਅਫਗਾਨਿਸਤਾਨ ਵਿੱਚ ਫੈਲਿਆ, ਉੱਥੋਂ ਨਹੀਂ ਖਤਮ ਹੋ ਸਕਿਆ, ਪਰ ਪੰਜਾਬ ਦੀ ਕਾਂਗਰਸ ਸਰਕਾਰ ਨੇ ਉਸ ਵੇਲੇ ਆਤੰਕਵਾਦ ਮੁਕਤ ਕਰਕੇ ਪੰਜਾਬ ਦਾ ਬੱਚਾ ਬੱਚਾ ਜਾਣਦਾ ਹੈ ਕਿ ਕਿਸ ਨੇ ਅੱਜ ਪੀਸ ਐਂਡ ਹਾਰਮਨੀ 'ਚ ਅਗਰ ਪੰਜਾਬ ਦੇ ਲੋਕ ਰਹਿ ਰਹੇ ਨੇ ਤਾਂ ਕਾਂਗਰਸ ਸਰਕਾਰ ਦੀ ਹੀ ਦੇਣ ਹੈ। ਰਹੀ ਗੱਲ ਸੰਗੇੜਾ ਸਾਹਿਬ ਨੇ ਕਹੀ ਕਿ ਅਸੀਂ ਕੀ ਕੀਤਾ, ਜਿਸ ਤਰ੍ਹਾਂ ਤੁਸੀਂ ਸਾਰੇ ਸੰਗੇੜਾ ਸਾਹਿਬ ਤੁਸੀਂ ਵਾਕਫ ਹੋ ਕਿ 2020 ਦਾ 5 ਤੋਂ 6 ਸਾਲ ਪਹਿਲਾਂ ਰੈਫਰੈਂਡਮ 2020 ਦਾ ਕਿਸ ਤਰ੍ਹਾਂ ਰੌਲਾ ਪਾਇਆ ਗਿਆ ਕਿ 2020 ਦੇ ਵਿੱਚ ਰੈਫਰੈਂਡਮ ਕਰਾਇਆ ਜਾਏਗਾ, ਬਟ ਕਾਂਗਰਸ ਸਰਕਾਰ ਦੀ ਮੁਸਤੈਦੀ ਨੇ 2020 ਵਿੱਚ ਇੱਕ ਵੀ ਚੰਗਿਆੜੀ ਪੰਜਾਬ ਵਿੱਚ ਪਖਣ ਨਹੀਂ ਦਿੱਤੀ। ਅਗਰ ਕੋਈ ਉਸ ਸਮੇਂ, ਚਾਹੇ ਤੁਸੀਂ ਇੰਟੈਲੀਜੈਂਸ ਤੋਂ ਪਤਾ ਕਰ ਲਓ, ਕੋਈ ਵਟਸਐਪ ਤੇ ਵੀ ਮੈਸੇਜ ਵੀ ਫਾਰਵਰਡ ਕਰਦਾ ਸੀ ਰੈਫਰੈਂਡਮ 2020 ਦਾ, ਤਾਂ ਉਸਨੂੰ ਘਰੋਂ ਚੱਕ ਲਿਆ ਜਾਂਦਾ ਸੀ। ਕੋਈ ਸੋਸ਼ਲ ਮੀਡੀਆ ਤੇ ਪੇਜ ਸੀ, ਉਹ ਸਾਰੇ ਸੋਸ਼ਲ ਮੀਡੀਆ ਤੇ ਪੇਜ ਬਲੌਕ ਕਰ ਦਿੱਤੇ ਗਏ ਸੀ ਕਿ ਇੰਨੀ ਸੋਸ਼ਲ ਮੀਡੀਆ ਅਤੇ ਗਰਾਊਂਡ ਲੈਵਲ ਤੇ ਪੰਜਾਬ ਦੀ ਇੰਟੈਲੀਜੈਂਸ ਅਤੇ ਪੰਜਾਬ ਸਰਕਾਰ ਨੇ ਵਰਕ ਕੀਤਾ ਕਿ 2020 ਸੁੱਖ ਸੁੱਖਾਂ ਨਾਲ ਲੰਘ ਗਿਆ ਤੇ ਅੱਜ ਜਿਹੜਾ 2022 ਚੜਿਆ ਹੈ, ਅਸੀਂ ਆਸ ਉਮੀਦ ਇਹੀ ਕਰਦੇ ਹਾਂ ਕਿ ਪੰਜਾਬ ਦੀ ਲੋ ਐਂਡ ਪੀਸ ਹਾਰਮਨੀ ਕਿਸੇ ਵੀ ਕੀਮਤ ਤੇ ਵਿਗਾੜੀ ਨਾ ਜਾ ਸਕੇ। ਸੋ ਸਾਡੀ ਮੰਗ ਐਜ਼ ਆ ਵਿਰੋਧੀ ਧਿਰ ਇਹੀ ਹੈ, ਜਗਤਾਰ ਸੰਗੇੜਾ ਜੀ ਬੈਠੇ ਨੇ ਭਗਵੰਤ ਮਾਨ ਜੀ ਨੂੰ, ਕਿ ਤੁਸੀਂ ਆਪਣਾ ਫੋਕਸ ਪੰਜਾਬ ਤੇ ਰੱਖੋ, ਤੁਸੀਂ ਹਫ਼ਤੇ ਦੇ 2 ਦਿਨ ਗੇੜੇ ਦਿੱਲੀ ਨੂੰ, 1 ਦਿਨ ਗੇੜਾ ਗੁਜਰਾਤ ਨੂੰ, 1 ਦਿਨ ਗੇੜਾ ਹਿਮਾਚਲ ਨੂੰ ਨਾ ਰੱਖੋ, ਕਦੀ ਤੁਸੀਂ ਦਿੱਲੀ ਦੇ ਸਕੂਲਾਂ ਦਾ ਦੌਰਾ ਕਰਨ ਚਲ ਜਾਂਦੇ ਹੋ। ਸੰਗੇੜਾ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ 10-8 ਸਾਲ ਹੋ ਗਏ ਭਗਵੰਤ ਮਾਨ ਜੀ ਨੂੰ ਮੈਂਬਰ ਆਫ ਪਾਰਲੀਮੈਂਟ ਬਣੇ, ਦਿੱਲੀ ਵਿੱਚ ਪਾਰਲੀਮੈਂਟ ਵਿੱਚ ਜਾਂਦੇ ਨੇ ਉਹ, ਕਿ ਉਦੋਂ ਉਹਨਾਂ ਨੇ ਸਕੂਲ ਨਾ ਜਾ ਕੇ ਦੇਖੇ? ਇਹ ਸਿਰਫ ਤੇ ਸਿਰਫ ਸਿਆਸੀ ਡਰਾਮਾ ਕਰਦੇ ਨੇ।
8 ਸਾਲ ਉੱਥੇ ਸਕੂਲ ਨਹੀਂ ਦੇਖੇ ਅੱਜ ਸਕੂਲ ਅਤੇ ਹਸਪਤਾਲ ਦੇਖਣ ਜਾਂਦੇ ਨੇ ਮੀਡੀਆ ਨਾਲ ਲੈ ਕੇ ਢਿੱਲੋ ਸਾਹਿਬ ਆਪਾਂ ਮੁੱਦੇ ਤੇ ਆਈਏ ਢਿੱਲੋ ਸਾਹਿਬ ਆਪਾਂ ਆਪਣੇ ਮੁੱਦੇ ਤੇ ਆਈਏ ਕਿ ਤੁਸੀਂ ਗੱਲ ਕੀਤੀ ਆ ਵੀ ਰੈਫਰੈਂਡਮ 220 ਦੀ ਜਿਹੜੀ ਗੱਲ ਕੀਤੀ ਗਈ ਸੀ ਉਹਦੇ ਵਿੱਚ ਆਮ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਕਾਂਗਰਸ ਨੇ ਵਧੀਆ ਤਰੀਕੇ ਨਾਲ ਕੰਮ ਕੀਤਾ ਜਿਹੜੀ ਚੰਗਿਆਰੀ ਨੂੰ ਫੈਲਣ ਨਹੀਂ ਦਿੱਤਾ ਸੋ ਮੈਂ ਗੁਰਦੀਪ ਗੋਸ਼ਾ ਉਹਨਾਂ ਕੋਲ ਜਾਵਾਂਗਾ ਕਿ ਕਾਂਗਰਸ ਪਾਰਟੀ ਆਪਣੀ ਜਿਹੜੀ ਪਿੱਠ ਹੈ ਥਾਪੜ ਰਹੀ ਆ ਵੀ 2020 ਦਾ ਜਿਹੜਾ ਰੈਫਰੈਂਡਮ ਸੀਗਾ ਉਹਦੇ ਵਿੱਚ ਵਧੀਆ ਕੰਮ ਕੀਤਾ ਗਿਆ ਤੁਹਾਨੂੰ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਮੈਂ ਇਹ ਗੱਲ ਕਹਿੰਦਾ ਕੈਪਟਨ ਅਮਰਿੰਦਰ ਸਿੰਘ ਜੀ ਬੜੇ ਸੀਰੀਅਸ ਲੀਡਰ ਸੀਗੇ ਮੁੱਖ ਮੰਤਰੀ ਸੀਗੇ ਉਹਨਾਂ ਨੇ ਬੜਾ ਕੰਮ ਕੀਤਾ ਵੀ ਜਿਹੜਾ ਪੰਜਾਬ ਦੇ ਹਾਲਾਤ ਖਰਾਬ ਨਾ ਹੋਣ ਪਰ ਕਾਂਗਰਸ ਵਾਲਿਆਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਉਗਰਵਾਦ ਆਪਾਂ ਲਿਆਂਦਾ ਉਗਰਵਾਦ ਆਪਾਂ ਖਤਮ ਕਰਤਾ ਆਪਾਂ ਉਹਦਾ ਚੀਜ਼ਾਂ ਕੱਢੀਆਂ ਵੀ ਉਹਦਾ ਐਨਾਲਿਸਿਸ ਕਰਕੇ ਕਦੀ ਦੇਖਿਆ ਵੀ ਆਪਾਂ ਲਿਆ ਕੇ ਆਪਾਂ ਕੀਤਾ ਕਿ ਪੰਜਾਬ ਦੇ ਵਿੱਚ ਹਾਲਾਤ ਕਿੰਨੇ ਖਰਾਬ ਹੋਏ ਕਦੀ ਕਿਸੇ ਦੇ ਘਰਾਂ 'ਚ ਜਿਹੜੇ ਉਸ ਟਾਈਮ 'ਚ ਤਰਸਦੀ ਹੋਈ ਜਿਹਨਾਂ ਦੇ ਕਾਰਨ ਮੌਤਾਂ ਹੋਈਆਂ ਕਦੇ ਉਹਨਾਂ ਦੇ ਘਰ ਜਾ ਕੇ ਦੇਖਿਆ ਇਸ ਟਾਈਮ ਟੀਵੀ ਦੇ ਉੱਤੇ ਚੈਨਲਾਂ 'ਤੇ ਬੈਠ ਕੇ ਬੋਲਣਾ ਬੜਾ ਸੌਖਾ ਉਹਨਾਂ ਦੇ ਘਰ ਜਾ ਕੇ ਦੇਖੋ ਵੀ ਕੀ ਹਾਲਾਤ ਬਣ ਗਏ ਜਿਹਨਾਂ ਦੇ ਘਰਾਂ ਦੇ ਜੀ ਦੇ ਜੀ ਕਈ ਚਲੇ ਗਏ ਕਿੰਨੀਆਂ ਹੱਤਿਆਵਾਂ ਗਈਆਂ ਕਿੰਨੇ ਉਹਨਾਂ ਦੇ ਟਾਈਮਾਂ ਦੇ ਵਿੱਚ ਬਲਤਕਾਰ ਹੋਏ ਕਿੰਨਿਆਂ ਦੇ ਬਿਜ਼ਨਸ ਖਰਾਬ ਹੋਏ ਉਹ ਕਿਸੇ ਨੇ ਨਹੀਂ ਦੇਖਿਆ ਹੁਣ ਗੱਲ ਰਹਿ ਗਈ ਆ ਮੈਂ ਦੂਜੀ ਗੱਲ ਕਰਾਂਗਾ ਜਗਤਾਰ ਜੀ ਗੱਲ ਕਰ ਰਹੇ ਸੀ ਮੈਂ ਪੁੱਛਣਾ ਵੀ ਜਦੋਂ ਪੰਨੂ ਨੇ ਬਿਆਨ ਦਿੱਤਾ ਸੀਗਾ ਕਿ ਸਾਡੀਆਂ ਕਈ ਫੇਸਬੁੱਕ ਅਕਾਊਂਟ ਟਵਿੱਟਰ ਅਕਾਊਂਟ ਬਣਾ ਕੇ ਆਮ ਆਦਮੀ ਪਾਰਟੀ ਆਪਣੇ ਲਈ ਯੂਜ਼ ਕਰ ਰਹੀ ਹੈ ਉਹਦਾ ਸਬੂਤ ਵੀ ਮਿਲਿਆ ਜੰਮੂ ਕਸ਼ਮੀਰ ਦੇ ਵਿੱਚ ਤੁਹਾਡੇ ਹੀ ਵਲੰਟੀਅਰ ਨੇ ਜਦੋਂ ਖਾਲਿਸਤਾਨ ਕਮਾਂਡੋ ਫੋਰਸ ਵਾਲਿਆਂ ਦੀ ਲਾਈਕ ਕੀਤੇ ਪੇਜ ਲਾਈਕ ਕੀਤੇ ਸਾਰੀ ਚੀਜ਼ਾਂ ਲਾਈਕ ਕੀਤੀਆਂ ਬਾਅਦ ਚ ਚਾਹੇ ਤੁਹਾਨੂੰ ਮਜਬੂਰੀ ਵਾਸਤੇ ਸ਼ਾਮ ਨੂੰ ਕੱਢਣਾ ਪੈ ਗਿਆ ਉਹ ਗੱਲ ਸਬੂਤ ਦਿੰਦਾ ਆ ਕੁਮਾਰ ਵਿਸ਼ਵਾਸ ਵਾਰ ਵਾਰ ਕਹਿੰਦਾ ਵੀ ਪੰਜਾਬ ਦੇ ਵਿੱਚ ਵੋਟਾਂ ਦੀ ਖਾਤਰ ਅੱਗ ਲਗਾਉਣ ਵਾਸਤੇ ਆਮ ਆਦਮੀ ਪਾਰਟੀ ਕਿਹੜੀਆਂ ਸਾਜ਼ਿਸ਼ਾਂ ਘੜੀਆਂ ਮੈਂ ਕਹਿਣਾ ਚਾਹੁੰਦਾ ਅੱਜ ਦਾ ਦੇਖੋ ਤੁਸੀਂ ਸੀਟਾਂ ਤੇ ਬੈਠ ਕੇ ਪੰਜਾਬ ਦੀ ਸੱਤਾ ਤੁਹਾਨੂੰ ਮਿਲ ਗਈ ਪਰ ਪੰਜਾਬ ਦੇ ਹਾਲਾਤ ਖਰਾਬ ਕਰਨ ਅਸੀਂ ਨਹੀਂ ਦਿਆਂਗੇ ਕਿਉਂਕਿ ਅਸੀਂ ਨਹੀਂ ਬਿਲਕੁਲ ਕਿਉਂਕਿ ਇੱਥੇ ਨਾ ਕਿਸੇ ਹਿੰਦੂ ਸਿੱਖ ਦਾ ਕੋਈ ਮਸਲਾ ਹੈਗਾ ਪਰ ਇੱਥੇ ਜਾਣ ਬੁੱਝ ਕੇ ਇਹੋ ਜਿਹੇ ਮਸਲੇ ਬਣਾ ਕੇ ਆਪਣੇ ਡਿਵਰਸ਼ਨ ਦੇ ਰਹੀ ਹੈ ਕਿਉਂਕਿ ਇਹਨਾਂ ਕੋਲ ਕੰਮ ਨਹੀਂ ਕੀਤੇ ਜਾ ਰਹੇ ਜੇ ਕੰਮ ਕੀਤੇ ਹੁੰਦੇ ਨਾ ਸਿਰਫ ਐਡਾਂ ਤੱਕ ਅਖਬਾਰਾਂ ਤੱਕ ਜਾਂ ਟੀਵੀ ਚੈਨਲਾਂ ਤੱਕ ਜਾਂ ਸ਼ਹਿਰ ਦੇ ਵਿੱਚ ਬੋਰਡ ਹੋਲਡਿੰਗ ਲਾਉਣ ਤੱਕ ਜੇ ਇਹਨਾਂ ਨੂੰ ਟਾਈਮ ਮਿਲ ਜਾਵੇ ਨਾ ਤੇ ਪੰਜਾਬ 'ਚ ਲੋਨ ਆਰਡਰ ਦੀ ਸਥਿਤੀ ਬਹੁਤ ਖਰਾਬ ਹੋ ਚੁੱਕੀ ਹੈ ਰੋਜ਼ 24 ਘੰਟੇ 'ਚ 4 ਵਾਰਦਾਤਾਂ ਹੋਣੀਆਂ ਸ਼ੁਰੂ ਹੋ ਗਈਆਂ ਇੱਕ ਇਕੱਲੇ ਲੁਧਿਆਣੇ ਸ਼ਹਿਰ ਦੀ ਮੈਂ ਗੱਲ ਕਰ ਰਿਹਾ ਤੇ ਹਰ ਸ਼ਹਿਰ ਦੇ ਵਿੱਚ ਜਿਹੜੇ ਤੱਤ ਕੱਢ ਰਹੇ ਨਾ ਆਰਟੀਆਈ ਰਾਹੀਂ ਰਿਪੋਰਟ ਹੁਣ ਆ ਜਾਣੀ ਹੈ ਤੇ ਬਹੁਤ ਮਾੜੇ ਹਾਲਾਤ ਆ ਉਹਦਾ ਕਾਰਨ ਕੀ ਹੈ ਪੰਜਾਬ ਵੱਲ ਇਹਨਾਂ ਦਾ ਧਿਆਨ ਨਹੀਂ ਇਹਨਾਂ ਦਾ ਦੂਜੀ ਸੀਟਾਂ ਵੱਲ ਧਿਆਨ ਹੈ ਗਲਤ ਬਿਆਨਬਾਜ਼ੀ ਕਰਨ ਵੱਲ ਧਿਆਨ ਹੈ ਇਸ ਕਰਕੇ ਜਗਤਾਰ ਜੀ ਬਹੁਤ ਸਿਆਣੀ ਉਮਰ ਦੇ ਬੰਦੇ ਆ ਬੜੇ ਸਿਆਣੇ ਪੁਰਾਣੇ ਬੰਦੇ ਆ ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਜ਼ਰੂਰ ਆਮ ਆਦਮੀ ਪਾਰਟੀ ਨੂੰ ਜਗਾਉਣ ਦਾ ਵਕਤ ਹੈ ਕਿਤੇ ਹਾਲਾਤ ਨਾ ਖਰਾਬ ਹੋ ਜਾਣ ਕਿਉਂਕਿ ਹੁਣ ਹਲੇ ਡੁੱਲੇ ਬੇਰਾ ਦਾ ਕੁਛ ਨਹੀਂ ਹੋਣਾ ਉਸ ਤੋਂ ਬਾਅਦ ਬੜੇ ਨੁਕਸਾਨ ਹੋ ਸਕਦੇ ਕਿਉਂਕਿ ਮੈਂ ਇੱਕ ਤਾਂ ਕਹਿਣਾ ਚਾਹੁੰਦਾ ਜਿਹੜਾ ਪਟਿਆਲੇ ਦਾ ਇੰਸੀਡੈਂਟ ਹੋਇਆ ਨਾ ਉਸ ਤੋਂ 10 ਦਿਨ ਪਹਿਲਾਂ ਜਿਹੜੀਆਂ ਬਿਆਨਬਾਜ਼ੀਆਂ ਹੋ ਰਹੀਆਂ ਸੀਗੀਆਂ ਕੀ ਆਪਾਂ ਉਹਨੂੰ ਰੋਕਿਆ ਨਹੀਂ ਕੀ ਆਪਾਂ ਵੇਟ ਕਰ ਰਹੇ ਸੀਗੇ ਇਹਨਾਂ ਨੂੰ ਕ੍ਰਾਈਮ ਕਰਨ ਦਈਏ ਤਾਂ ਇਹਨਾਂ ਨੂੰ ਕ੍ਰਿਮੀਨਲ ਬਣਾ ਕੇ ਪੜੀਏ ਤੇ ਜੇ ਕ੍ਰਿਮੀਨਲ ਬਣਨ ਤੋਂ ਪਹਿਲਾਂ ਇਹਨਾਂ ਨੂੰ ਨੱਥ ਪਾਈ ਹੁੰਦੀ ਤੇ ਅੱਜ ਇਹ ਹਾਲਾਤ ਨਾ ਹੁੰਦੇ ਇਹ ਹਾਲਾਤ ਦੇ ਜ਼ਿੰਮੇਵਾਰ ਹੈ ਇਸ ਕਰਕੇ ਬੇਨਤੀ ਕਰਾਂਗਾ ਕਿ ਅਸੀਂ ਪੰਜਾਬ ਦੇ ਹਾਲਾਤ ਖਰਾਬ ਨਹੀਂ ਹੋਣ ਦੇਣੇ ਆਮ ਆਦਮੀ ਪਾਰਟੀ ਇਸ ਗੱਲ ਲਈ ਸੀਰੀਅਸ ਹੋਵੇ ਨਾਲੇ ਦੂਜੀ ਗੱਲ ਇਹ ਕਹਿੰਦੇ ਆ ਵੀ ਪੰਜਾਬ ਪੁਲਿਸ ਦੀ ਮੁਸਤੈਦੀ ਸੀ ਇਹ 'ਚ IB ਦੀ ਰਿਪੋਰਟ ਸੀ IB ਆਪਣੇ ਵੱਲੋਂ ਫੋਲੋ ਕਰ ਰਹੀ ਸੀਗੀ ਉੱਥੇ ਜਾ ਕੇ ਹਰਿਆਣੇ ਦੇ ਵਿੱਚ ਤਾਂ ਫੜਿਆ ਗਿਆ ਇਹ ਮੈਂ ਜਗਤਾਰ ਜੀ ਦੀ ਗਿਆਨ 'ਚ ਵਾਧਾ ਕਰਦਾ ਜਿਹੜਾ ਗੋਸ਼ਾ ਜੀ ਸਾਰੀਆਂ ਏਜੰਸੀਆਂ ਨੇ ਮਿਲ ਕੇ ਕੰਮ ਕਰਨਾ ਹੁੰਦਾ ਮੈਂ ਤਾਂ ਪਹਿਲਾਂ ਹੀ ਸਲਾਹਾਂ ਕਰ ਚੁੱਕਾ ਬਾਕੀ ਏਜੰਸੀਆਂ ਦੀ ਤੁਸੀਂ ਨਾ ਦੇਖੋ ਬਾਕੀ ਕੇਂਦਰ ਦੇ ਵਿੱਚ ਜੀ ਗੱਲ ਦੋ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਤੁਸੀਂ ਸਿਆਣੇ ਬੰਦੇ ਹੋ ਤੱਥਾਂ ਦੀ ਕਮੀ ਹੈ ਤੁਹਾਡੇ ਕੋਲ ਸਾਹਮਣੇ ਪਈ ਹੈ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਹੈ ਮੋਦੀ ਸਾਹਿਬ ਜਿਹੜੇ ਆ ਤੁਹਾਡੇ ਵੀ ਪ੍ਰਧਾਨ ਮੰਤਰੀ ਆ ਤੇ ਸਾਡੇ ਵੀ ਪ੍ਰਧਾਨ ਮੰਤਰੀ ਹੈ ਉਹ ਤਾਂ ਹੀ ਕੇਜਰੀਵਾਲ ਸਾਹਿਬ ਆਏ ਪੈਂਦੇ ਨਾ ਨਹੀਂ ਗੱਲ ਸੁਣ ਕੇਜਰੀਵਾਲ ਸਾਹਿਬ ਆਏ ਪੈਂਦੇ ਆ ਹੁਣ ਜੇ ਮੈਂ ਤੁਹਾਡੇ ਸਾਹਮਣੇ ਆਇਆ ਕਰਕੇ ਕਹਾਂ ਤੁਹਾਨੂੰ ਕੀ ਲੱਗੂਗਾ ਇਹ ਸੀਰੀਅਸ ਤੁਸੀਂ ਪ੍ਰਧਾਨ ਮੰਤਰੀ ਦਾ ਮੰਨਣਾ ਹੈ ਗੋਸ਼ਾ ਸੀਰੀਅਸ ਜਿੰਨੇ ਕੁ ਦਿਖਦੇ ਆ ਸੰਗੇੜਾ ਸਾਹਿਬ ਦੀ ਗੱਲ ਸੁਣ ਲਈਏ ਜਿਹੜਾ ਤੁਸੀਂ ਪਹਿਲਾਂ ਝੂਠ ਬੋਲ ਕੇ ਹਟੇ ਹੋ ਕਿ ਫਲਾਣੇ ਤਾਂ ਪੇਜ ਲਾਈ ਕਰਤਾ ਫਲਾਣੇ ਦਾ ਸਬੂਤ ਹੈਗੇ ਆ ਤੁਹਾਡੇ ਬੰਦ ਤੁਹਾਨੂੰ ਤਾਂ ਮੁਕੱਦਮੇ ਨਾਲ ਦਰਜ ਕਰੋ ਤੁਸੀਂ ਉਹ ਤੁਹਾਡਾ ਬੰਦਾ ਹੁਣ ਕੱਢਿਆ ਤਾਂ ਹੈਗਾ ਤੁਸੀਂ ਆਪ ਹੀ ਤਾਂ ਪਾਰਟੀ ਤੋਂ ਕੱਢਤਾ ਪ੍ਰੈਸ ਨੋਟ ਵੀ ਤੁਹਾਡਾ ਜਾਰੀ ਹੈ ਤੁਸੀਂ ਭੁੱਲ ਜਾਂਦੇ ਤੁਹਾਨੂੰ ਭੁਲੇਖਾ ਲੱਗ ਜਾਂਦਾ ਕੋਈ ਨੀ ਅਗਲੀ ਵਾਰੀ ਤੁਸੀਂ ਤੱਥ ਮੈਂ ਤੁਹਾਨੂੰ ਤੁਸੀਂ ਨੰਬਰ ਦੇ ਮੈਂ ਤੱਥ ਭੇਜ ਦੇਣਾ ਤੁਹਾਨੂੰ ਮੈਨੂੰ ਜਵਾਬ ਦੇ ਦਿਓ ਨਾ ਮੈਂ ਤਾਂ ਇਹੀ ਕਹਿੰਦਾ ਵੀ ਮੁਕੱਦਮਾ ਦਰਜ ਕਰਨਾ ਚਾਹੀਦਾ ਜਦੋਂ ਸਬੂਤ ਹੈ ਕਿ ਕਿਉਂ ਨਹੀਂ ਕਰਦੇ ਆਪਾਂ ਕਿਉਂਕਿ ਹੈ ਕੁਛ ਨਹੀਂ ਸਾਡੇ ਅਗੇਂਸਟ ਤੁਸੀਂ ਆਪਣੇ ਪਾਰਟੀ ਪ੍ਰਚਾਰ ਹੈ ਤੁਸੀਂ ਆਪਣੇ ਕੇਜਰੀਵਾਲ ਸਾਹਿਬ ਤੇ ਇੰਨੇ ਦੋਸ਼ ਲਾਉਂਦੇ ਰਹੇ ਹੋ ਹੁਣ ਭਗਵੰਤ ਮਾਨ ਸਾਹਿਬ ਤੇ ਲਾਉਣ ਲੱਗੇ ਹੋ
ਜਿਹੜੇ ਸਕੂਲਾਂ ਨੂੰ ਲਓ ਜੀ ਤੁਸੀਂ ਸਬੂਤ ਲੈ ਲਓ ਦੇਖਣ ਆਉਂਦੇ ਨੇ ਤੁਸੀਂ ਸਬੂਤ ਲੈ ਲਓ ਜੀ ਤੁਸੀਂ ਸਬੂਤ ਲੈ ਲਓ ਕੰਟਰੀ ਤੋਂ ਦੇਖੋ ਸਾਡੇ ਮਹਿਮਾਨ ਸਾਡੇ ਜਿਹੜੇ ਸਬੂਤ ਲੈ ਲਓ ਉਹ ਆਪਣੇ ਅੱਜ ਦੇ ਮੁੱਦੇ ਤੇ ਰਹੀ ਆਪਾਂ ਆਪਾਂ ਫਿਰ ਸਕੂਲਾਂ ਦੇ ਉੱਤੇ ਵੀ ਚਰਚਾ ਸਬੂਤ ਲੈ ਲਓ ਜੀ ਬਹੁਤ ਸਬੂਤ ਲੈ ਲਓ रिपोर्ट है फेक न्यूज नहीं चेक कर लो पहला मुकदमा दर्ज करो ना चैनल की रिपोर्ट है चैनल की रिपोर्ट है करा रहे हो सारा कुछ ही कटे बार बार कह रहे हो ਜਿਹੜਾ ਮਸਲਾ ਦੋ ਦਿਨਾਂ ਚ ਨਿਪਟਾਤਾ ਜਿਹੜੇ ਲੋਕ ਨੰਗੇ ਕਰਨ ਵਾਲੇ ਸੀ ਸਿਆਸੀ ਪਾਰਟੀਆਂ ਦੇ ਬੰਦੇ ਵੀ ਦੂਸਰੇ ਵੀ ਨੰਗੇ ਵੀ ਹੋ ਗਏ ਐਫ ਆਈ ਆਰਾਂ ਹੋ ਗਈਆਂ ਬੰਦੇ ਸਲਾਖਾਂ ਪਿੱਛੇ ਸ਼ਾਂਤੀ ਹੋ ਗਈ ਲੋਕਾਂ ਚੋਂ ਐਕਸੀਡੈਂਟ ਵੀ ਹੋ ਗਏ ਔਰ ਕਾਂਗਰਸ ਪਾਰਟੀ ਦੇ ਇੱਕ ਮਿੰਟ ਸੁਣ ਲਓ ਸੰਗੇੜਾ ਸਾਹਿਬ ਦੋ ਮਿੰਟ ਦਿਓ ਪਾਰਟੀ ਦਾ ਬੋਲ ਸਕਦੀ ਨਹੀਂ ਹੈ ਜਿੱਦਾਂ ਇਹਨਾਂ ਨੇ ਪੰਜਾਬ ਦੀ ਬਰਬਾਦੀ ਕੀਤੀ ਆ ਪੁਲਿਸ ਕਰਮੀਆਂ ਤੋਂ ਲੈ ਕੇ ਸਧਾਰਨ ਲੋਕਾਂ ਤੱਕ ਟੱਬਰ ਦੇ ਟੱਬਰ ਕਾਂਗਰਸ ਪਾਰਟੀ ਨੇ ਬਰਬਾਦ ਕੀਤੇ ਸੰਗੇੜਾ ਜੀ ਠੀਕ ਆ ਜੀ ਔਰ ਉਹਦੇ ਪਿੱਛੇ ਹੀ ਢਿੱਲੋ ਸਾਹਿਬ ਪ੍ਰਧਾਨ ਮੰਤਰੀ ਮਾਰੀ ਗਈ ਸੂਬੇ ਦਾ ਮੁੱਖ ਮੰਤਰੀ ਵੀ ਮਾਰਿਆ ਗਿਆ ਉਹ ਸੇਕ ਜਿਹੜਾ ਆ ਇੱਕ ਸਧਾਰਨ ਘਰ ਤੋਂ ਟੌਪ ਉੱਪਰ ਤੱਕ ਪਹੁੰਚਿਆ ਆ ਉਹਦੇ ਲਈ ਜ਼ਿੰਮੇਵਾਰ ਸਭ ਤੋਂ ਵੱਡੀ ਜ਼ਿੰਮੇਵਾਰ ਜਿਹੜੀ ਆ ਉਹ ਕਾਂਗਰਸ ਪਾਰਟੀ ਹੈ ਜਿਹਨੇ ਆਪਣੇ ਸਿਆਸੀ ਲੋਕਾਂ ਦੀ ਪੂਰੇ ਕੰਦੀ ਅੱਗ ਲਾਈ ਆ 7 ਦਿਨ ਨੀਂਦ ਵਿੱਚੋਂ ਨਹੀਂ ਉੱਭਰੇ ਭਗਵਾਨ ਸਾਹਿਬ ਦੀ ਤੁਸੀਂ 7 ਦਿਨ ਹਿਮਾਚਲ ਸੰਗੇੜਾ ਜੀ ਠੀਕ ਆ ਤੁਹਾਡੀ ਗੱਲ ਪੂਰੀ ਹੋ ਗਈ ਤੁਸੀਂ 2 ਮਿੰਟ ਦਿਓ ਤੁਸੀਂ ਆਪਣਾ ਸੋਸ਼ਲ ਮੀਡੀਆ ਤੇ ਆਪਾਂ ਕਿਉਂ ਕਾਹਦੀ ਚਿੰਤਾ ਕਰਦੇ ਹੋ ਸੰਗੇੜਾ ਸਾਹਿਬ ਸੰਗੇੜਾ ਸਾਹਿਬ 2 ਮਿੰਟ ਤੁਸੀਂ ਜਿਹਨਾਂ ਨੇ ਪੰਜਾਬ ਨੂੰ ਲੁੱਟਿਆ ਆ ਤੁਸੀਂ ਤੱਥਾਂ ਦੇ ਬਿਹਾਰ ਤੇ ਗੱਲ ਕਰੋ ਸੰਗੇੜਾ ਸਾਹਿਬ 2 ਮਿੰਟ ਦਿਓ ਬਾਰੀ ਸਾਰਿਆਂ ਦਾ ਨੰਬਰ ਆਊਗਾ ਸੰਗੇੜਾ ਸਾਹਿਬ 2 ਮਿੰਟ ਦਿਓ ਹਾਂਜੀ ਟਿੱਲੋ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇੱਕ ਜਣਾ ਕਰਕੇ ਇੱਕ ਜਣਾ ਆਪਾਂ ਸਾਰਿਆਂ ਦੀ ਗੱਲ ਸੁਣਾਂਗੇ ਮੈਂ ਹੈਰਾਨ ਆ ਜਗਤਾਰ ਸੰਗੇੜਾ ਜੀ ਤੋਂ ਕਿ ਉਹ ਕਹਿ ਰਹੇ ਨੇ ਕਿ ਅਗਰ ਕੋਈ ਸੋਸ਼ਲ ਮੀਡੀਆ ਇੰਚਾਰਜ ਜਿਹੜਾ ਇਹਨਾਂ ਦਾ ਹਿਮਾਚਲ ਪ੍ਰਦੇਸ਼ ਦਾ ਜਿਹਨੇ ਖਾਲਿਸਤਾਨੀਆਂ ਨੂੰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਸਪੋਰਟ ਕੀਤੀ ਇਹ ਕਹਿ ਰਹੇ ਨੇ ਕਿ ਉਹਦੇ ਖਿਲਾਫ ਕਾਰਵਾਈ ਕਰੋ ਸੰਗੇੜਾ ਸਾਹਿਬ ਤੁਹਾਡੀ ਪਾਰਟੀ ਦੇ ਸੁਪਰੀਮੋ ਨੇ ਅਤੇ ਤੁਹਾਡੀ ਪਾਰਟੀ ਨੇ ਕਾਰਵਾਈ ਕਰ ਦਿੱਤੀ ਹੈ ਤਿੰਨ ਤੋਂ ਚਾਰ ਦਿਨ ਪਹਿਲਾਂ ਉਸਨੂੰ ਪਾਰਟੀ ਵਿੱਚੋਂ ਕੱਢ ਦਿੱਤਾ ਹੈ ਸਾਡਾ ਬੰਦਾ ਆ ਕੇ ਗੜਬੜ ਕਰ ਰਿਹਾ ਸੀ ਕੱਢ ਦਿੱਤਾ ਤੁਸੀਂ ਕੱਢ ਦਿੱਤਾ ਨਾ ਸੰਗੇੜਾ ਸਾਹਿਬ ਆ ਰਿਹਾ ਮੈਂ ਤੁਹਾਡੇ ਕੋਲ ਹੁਣ ਕਿਦਾਂ ਯਾਦ ਆ ਗਿਆ ਤੁਹਾਨੂੰ ਸੰਗੇੜਾ ਸਾਹਿਬ ਤੁਹਾਡੇ ਕੋਲ ਵੀ ਆ ਰਿਹਾ ਯਾਦ ਆ ਗਿਆ ਸ਼ਰਾਰਤ ਤੁਸੀਂ ਕਹਿੰਦੇ ਤਾਤੀ ਗੱਲ ਹੈ ਕੱਢ ਦਿੱਤਾ 1 ਮਿੰਟ ਜੀ 1 ਮਿੰਟ ਜੀ ਤੁਸੀਂ ਤਾਂ ਕਾਰਵਾਈ ਵੀ ਨਹੀਂ ਕਰਦੇ ਅਰੇ ਸੰਗੇੜਾ ਸਾਹਿਬ ਪਾਰਟੀ ਨੂੰ ਬਦਨਾਮ ਕਰਨ ਲਈ ਕੱਢ ਕੇ ਬਾਹਰ ਮਾਰਿਆ ਸੰਗੇੜਾ ਸਾਹਿਬ ਉਹ ਤੁਹਾਡੀ ਉਹ ਗੱਲ ਹੈ ਉਹ ਕਹਿੰਦੇ ਆਪ ਇਸ ਕਦਰ ਆਵਾਮ ਤੇ ਆਸਾਨ ਕਰਤੇ ਹੋ ਪਹਿਲੇ ਆਖੇ ਛੀਨ ਲੈਤੇ ਔਰ ਫਿਰ ਚਸ਼ਮੇ ਦਾਨ ਕਰਤੇ ਹੋ ਹੱਦ ਹੋ ਗਈ ਯਾਰ 8 ਦਿਨ ਤੁਸੀਂ ਤੁਹਾਡੇ ਮੁੱਖ ਮੰਤਰੀ ਕਦੀ ਹਿਮਾਚਲ ਤੇ ਦਿੱਲੀ ਰਹੇ ਜਦੋਂ ਕਿ ਇਹ ਆਊਟਪੁੱਟ ਮਿਲੀ ਸੀ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਵੀ ਇਹ ਡਿਮਾਂਡ ਰੱਖ ਰਹੀ ਸੀ ਕਿ ਗੁਰਪਤਵੰਤ ਸਿੰਘ ਪੰਨੂ ਨੇ ਕਾਲ ਦਿੱਤੀ ਹੈ ਅਤੇ ਉਸ ਦੇ ਉਲਟ ਸ਼ਿਵ ਸੈਨਾ ਨੇ ਵੀ ਕਾਲ ਦਿੱਤੀ ਹੈ ਤਾਂ ਉਸ ਤੇ ਪੰਜਾਬ ਸਰਕਾਰ ਇੱਕ ਗੂੜੀ ਨੀਂਦ ਦੇ ਸੁੱਤੀ ਰਹੀ ਉਹ ਕਿਉਂ ਸੁੱਤੀ ਰਹੀ ਕਿਉਂ ਉਸ ਦਿਨ ਦੋਵੇਂ ਪਾਸੇ ਦੇ ਹਜੂਮ ਸੜਕਾਂ ਤੇ ਉੱਤਰ ਆਏ ਅਤੇ ਫਿਰ ਪੰਜਾਬ ਪੁਲਿਸ ਹਰਕਤ ਵਿੱਚ ਆਈ ਅਤੇ ਸੀਐਮ ਭਗਵੰਤ ਮਾਨ ਦੁਪਹਿਰੇ 2:30 ਵਜੇ ਹਰਕਤ ਵਿੱਚ ਆਏ ਚਾਹੇ ਤੁਸੀਂ ਉਹਨਾਂ ਦਾ ਸੋਸ਼ਲ ਮੀਡੀਆ ਚੈੱਕ ਕਰ ਲਓ ਚਾਹੇ ਉਹਦਾ ਚੈੱਕ ਕਰ ਲਓ ਸਾਰਾ ਦਿਨ ਉਹ ਪਤਾ ਨਹੀਂ ਕਿੱਥੇ ਰਹੇ ਜਦਕਿ 10 ਵਜੇ ਪੰਜਾਬ ਦੀਆਂ ਸੜਕਾਂ ਤੇ ਗੁੰਡਾਗਰਦੀ ਦਾ ਨੰਗਾ ਨਾਸ਼ ਸ਼ੁਰੂ ਹੋ ਗਿਆ ਸੀ ਕਿ ਉਹ ਵੇਟ ਕਰ ਰਹੇ ਸੀ ਕਿ ਕਦੋਂ ਇਸ ਦੇ ਦੰਗੇ ਭੜਕ ਜਾਣ ਤੇ ਫਿਰ ਅਸੀਂ ਬੋਲੀਏ ਹਾਲੇ ਤੱਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਬਿਆਨ ਜਹਾਂਗੀਰਪੁਰੀ ਵਿੱਚ ਜੋ ਹੋਇਆ ਉਸ ਤੇ ਵੀ ਨਹੀਂ ਆਇਆ ਅਤੇ ਜੋ ਪੰਜਾਬ ਵਿੱਚ ਹੋਇਆ ਉਸ ਤੇ ਵੀ ਭਗਵੰਤ ਮਾਨ 7 ਦਿਨ ਕੁਛ ਵੀ ਨਹੀਂ ਕਰ ਸਕੇ ਕੀ ਇਹ ਤੁਹਾਡੀ ਫੇਲੀਅਰ ਨਹੀਂ ਤੁਸੀਂ ਕਿਸ ਤਰ੍ਹਾਂ ਗੋਂਗਲੂਆਂ ਤੋਂ ਅੱਜ ਮਿੱਟੀ ਝਾੜ ਰਹੇ ਹੋ ਮੈਂ ਸਮਝਦਾ ਇਹ ਤੁਹਾਡੀ ਨਾਕਾਮੀ ਹੈ ਅਤੇ ਦੁਬਾਰਾ ਅਜਿਹੇ ਐਕਸ਼ਨ ਫਿਰ ਤੋਂ ਜਿਹੜੇ ਮਿਲੀਟੈਂਟ ਫੋਰਸਿਸ ਨੇ ਉਹ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਤੁਸੀਂ ਉਸ ਤੇ ਇੱਕ ਵਧੀਆ ਰਵੱਈਆ ਅਪਣਾ ਕੇ ਇੱਕ ਗੌਰ ਫਰਮਾ ਕੇ ਜਿਸ ਤਰ੍ਹਾਂ ਕਾਂਗਰਸ ਨੇ 5 ਸਾਲ ਸੁੱਖ ਸੁਖਾਣਾ ਕੱਢੇ ਨੇ ਉਸ ਤਰ੍ਹਾਂ ਤੁਸੀਂ ਵੀ ਸੁੱਖ ਦਾ ਸਾਹ ਲੈਣ ਦੋ ਪੰਜਾਬ ਠੀਕ ਹੈ ਜਗਮੀਤ ਢਿੱਲੋ ਜੀ ਠੀਕ ਹੈ ਮੈਂ ਗੁਰਦੀਪ ਸਿੰਘ ਗੋਸਾ ਮੈਂ ਗੁਰਦੀਪ ਸਿੰਘ ਸਾਲ ਲੁੱਟ ਕੀਤੀ ਆ ਮਹਿਲਾਂ ਚੋਂ ਬਾਹਰ ਨਹੀਂ ਨਿਕਲੇ ਤੇ ਇਹਨਾਂ ਨੇ ਸੁੱਖ ਨਾਲ 5 ਸਾਲ ਕੱਢ ਲਏ ਸੰਗੇੜਾ ਜੀ ਆ ਰਿਹਾ ਮੈਂ ਤੁਹਾਡੇ ਕੋਲ ਸੰਗੇੜਾ ਜੀ ਮੈਂ ਆ ਰਿਹਾ ਤੁਹਾਡੇ ਕੋਲ ਪੰਜਾਬ ਦੇ ਲੋਕ ਖੁਸ਼ ਸੀ ਜਿਨ੍ਹਾਂ ਦਾ ਮਤਲਬ ਨਹੀਂ ਕੋਈ ਨਿਕਲਦਾ ਹਾਂਜੀ ਬੜੀ ਸਥਿਤੀ ਨਾਲ ਬੜੇ ਤਰੀਕੇ ਨਾਲ ਸੰਭਾਲਿਆ ਮਾਨ ਸਾਹਿਬ ਨੇ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਹਰ ਕੇਸ ਤੇ ਕਾਰਵਾਈ ਕੀਤੀ ਹੈ ਔਰ ਇਹਨਾਂ ਦੇ ਮਨਛੇ ਪੂਰੇ ਨਹੀਂ ਹੋਏ 17 ਸਾਲ ਪੰਜਾਬ ਨੂੰ ਲਾਂਬੂ ਲਾਉਣ ਵਾਲੀਆਂ ਪਾਰਟੀਆਂ ਜਿਹੜੀਆਂ ਆ ਉਹ ਤੇ ਸਣੇ ਸ਼੍ਰੋਮਣੀ ਅਕਾਲੀ ਦਲ ਉਸ ਤੋਂ ਪਹਿਲਾਂ ਫੇਰ ਜਗਤਾਰ ਜੀ ਫਿਰ ਚੁੱਪ ਕਰੋਗੇ ਸੰਗੇੜਾ ਸਾਹਿਬ ਸਾਲ ਚ ਇਹਨਾਂ ਨੇ ਪੰਜਾਬ ਨੂੰ ਜਾਈ ਕਰਤਾ ਸੰਗੇੜਾ ਸਾਹਿਬ ਟਾਈਮ ਦਿਓ ਲੁੱਟਿਆ ਸੰਗੇੜਾ ਸਾਹਿਬ ਟਾਈਮ ਦਿਓ ਸੀ ਗੋਸ਼ਾ ਸਾਹਿਬ ਹਾਂਜੀ ਹਾਂਜੀ ਮੈਂ ਆ ਰਿਹਾ ਗੋਸ਼ਾ ਤੁਹਾਡੇ ਕੋਲ ਵੀ ਆ ਰਿਹਾ ਸੁਣੋ ਜੀ ਜਗਤਾਰ ਜੀ ਸੁਣੋ ਸੁਣਨ ਦੀ ਹਿੰਮਤ ਰੱਖੋ ਸੰਗੇੜਾ ਜੀ ਸੁਣਨ ਦੀ ਹਿੰਮਤ ਰੱਖੋ ਤਿੰਨ ਕਰ ਰਹੇ ਆ ਸੁਣਨ ਦੀ ਹਿੰਮਤ ਰੱਖੋ ਬੋਲ ਰਹੇ ਆ ਥੋੜਾ ਸੁਣਨ ਦੀ ਹਿੰਮਤ ਰੱਖੋ
ਥੋੜਾ ਬਹੁਤ ਤਸੱਲੀ ਹੁਣ ਦੀ ਹਿੰਮਤ ਰੱਖੋ ਹੁਣ ਸੱਚ ਕੜਵਾ ਹੁੰਦਾ ਸੱਚ ਕੜਵਾ ਹੁੰਦਾ ਚੁੱਪ ਵੀ ਕਰ ਜੋ ਹਾਂਜੀ 2 ਮਿੰਟ ਚੁੱਪ ਕਰ ਜੋ ਮੇਰਾ ਸਫਰ ਕਿਸ ਤਰ੍ਹਾਂ ਦਾ ਕਰ ਲਈਏ 1 ਮਿੰਟ ਲੋ ਜੀ 1 ਮਿੰਟ ਕੀ ਅਸੀਂ ਪੰਜਾਬ ਵਿੱਚ ਜੰਗੇ ਹੁੰਦੀ ਢਿੱਲੋ ਜੀ 1 ਮਿੰਟ ਢਿੱਲੋ ਜੀ 1 ਮਿੰਟ ਮੈਂ ਸਾਰਿਆਂ ਕੋਲ ਆ ਰਿਹਾ ਦੇਖੋ ਆਪਣੇ ਕੋਲ 5-7 ਮਿੰਟ ਦਾ ਸਮਾਂ ਆਪਾਂ ਇੱਕ ਇੱਕ ਸਵਾਲ ਸਾਰਿਆਂ ਤੋਂ ਲੈਣਾ ਮੇਰਾ ਆਖਰੀ ਸਵਾਲ ਇਹ ਹੈ ਵੀ ਪੰਜਾਬ ਦੀ ਜਿਹੜੀ ਜਵਾਨੀ ਹੈ ਉਹ ਚਾਹੇ ਆਪਾਂ ਗੱਲ ਨਸ਼ੇ ਦੀ ਕਰੀਏ ਚਾਹੇ ਅੱਤਵਾਦ ਵੱਲ ਨੂੰ ਕਰੀਏ ਇਹਨੂੰ ਰੋਕਣ ਦੇ ਲਈ ਇਹ ਜਵਾਨੀ ਚੰਗੇ ਪਾਸੇ ਜਾਵੇ ਆਪਾਂ ਕੀ ਕਰ ਸਕਦੇ ਮੈਂ ਤਿੰਨਾਂ ਮਹਿਮਾਨਾਂ ਤੋਂ ਇੱਕ ਇੱਕ ਜਵਾਬ ਉਹਨਾਂ ਦਾ ਆਖਰੀ ਵਿੱਚ ਜਾਂਦੇ ਗੁਰਦੀਪ ਗੋਸ਼ਾ ਜੀ ਹੁਣਾਂ ਤੋਂ ਸ਼ੁਰੂ ਕਰਦੇ ਹਾਂ ਦੇਖੋ ਪੰਜਾਬ ਦਾ ਬਹੁਤ ਵੱਡਾ ਜਿਹੜਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ ਹੈ ਉੱਥੋਂ ਨਸ਼ਾ ਵੀ ਆਉਂਦਾ ਹੈ ਹਥਿਆਰ ਵੀ ਆਉਂਦੇ ਆ ਆਰਡੀਐਕਸ ਵੀ ਆਉਂਦੇ ਆ ਫੰਡਿੰਗ ਵੀ ਆਉਂਦੀ ਹੈ ਤਾਂ ਜੋ ਦੇਸ਼ ਦਾ ਮਾਹੌਲ ਖਰਾਬ ਕੀਤਾ ਜਾ ਸਕੇ ਅਸੀਂ ਆਪਣੇ ਵੱਲੋਂ ਕੇਂਦਰ ਸਰਕਾਰ ਪੂਰਾ ਸਰਹਿਦ ਹੈ ਬਿਲਕੁਲ ਕਿਸੇ ਚੀਜ਼ ਨੂੰ ਅਸੀਂ ਇਹੋ ਜਿਹੀ ਇਹਨੂੰ ਸੈਂਸ ਘਟਨਾ ਨਹੀਂ ਹੋਣ ਦਿਆਂਗੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਪਰ ਰਾਜ ਸਰਕਾਰਾਂ ਨੂੰ ਬੇਨਤੀ ਹੈ ਕਿਉਂਕਿ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਹਾਰਡਕੋਰ ਵਾਲੇ ਲੋਕਾਂ ਨੂੰ ਬਿਲਕੁਲ ਇਜਾਜ਼ਤ ਨਾ ਦੇਣ ਨਾ ਉਹਨਾਂ ਨੂੰ ਸਪੋਰਟ ਕਰਨ ਠੀਕ ਹੈ ਤੁਸੀਂ ਫੰਡਿੰਗ ਲਈ ਹੈ ਇਲੈਕਸ਼ਨਾਂ ਦੇ ਵਿੱਚ ਬੜਾ ਕੁਝ ਕੀਤਾ ਹੁੰਦਾ ਤੁਸੀਂ ਕੀਤਾ ਹੋਇਆ ਸਭ ਨੂੰ ਪਤਾ ਆ ਮੋੜ ਦੇ ਵਿੱਚ ਕਿਹੜੀ ਕੋਠੀ ਦੇ ਵਿੱਚ ਕੇਜਰੀਵਾਲ ਸਾਹਿਬ ਰਹੇ ਸੀ ਉਹ ਵੀ ਸਾਰਿਆਂ ਨੂੰ ਪਤਾ ਪਰ ਜਿਹੜੀਆਂ ਚੀਜ਼ਾਂ ਅਸੀਂ ਸਾਹਮਣੇ ਸਾਹਮਣੇ ਰੱਖਤੀਆਂ ਕਿਸ ਤਰ੍ਹਾਂ ਹਰਪ੍ਰੀਤ ਬੇਦੀ ਜਿਹੜਾ ਇਹਨਾਂ ਦਾ ਸ਼ਿਮਲੇ ਦਾ ਜਿਹੜਾ ਜੰਮੂ ਉਹਦੇ ਵਿੱਚ ਪ੍ਰਧਾਨ ਸੀ ਹਿਮਾਚਲ ਦਾ ਕਿਸ ਤਰੀਕੇ ਦੇ ਨਾਲ ਉਹਨੇ ਕੀਤਾ ਫਿਰ ਇਹਨਾਂ ਦੇ ਸਟੇਟ ਬੋਡੀ ਨੇ ਉਹਨਾਂ ਨੂੰ ਕਿੱਦਾਂ ਕੱਢਿਆ ਫਿਰ ਬਾਅਦ ਚੁੱਕਿਆ ਵੀ ਅਸੀਂ ਇਹਨੂੰ ਪ੍ਰੋੜਤਾ ਨਹੀਂ ਕਰਦੇ ਸਾਡੇ ਪਾਰਟੀਬਾਜ਼ੀ ਦੇ ਇਹਨੇ ਆਪਣੇ ਤੌਰ ਤੇ ਕੀਤਾ ਨਿੱਜੀ ਤੌਰ ਤੇ ਕੀਤਾ ਤੇ ਉਹਨੂੰ ਫਿਰ ਬਾਅਦ ਚੋਂ ਪਾਰਟੀ ਚੋਂ ਕੱਢਿਆ ਪਰ ਸੰਗੇੜਾ ਸਾਹਿਬ ਮੰਨਦੇ ਨਹੀਂ ਸੀ ਬਾਅਦ ਚੋਂ ਮੰਨਣਾ ਪੈ ਗਿਆ ਮੈਂ ਇਸੇ ਕਰਕੇ ਬੇਨਤੀ ਕਰ ਰਿਹਾ ਸੀਰੀਅਸ ਹੋ ਜਾਓ ਹੁਣ ਕੁਰਸੀ ਤੇ ਤੁਸੀਂ ਪਹੁੰਚ ਚੁੱਕੇ ਹੋ ਕੁਰਸੀ ਹੁਣ ਲੈਣੀ ਨਹੀਂ 5 ਸਾਲ ਤੁਹਾਡੇ ਕੋਲ ਹੈ ਪਰ 5 ਸਾਲ ਦੇ ਵਿੱਚ ਕੰਮ ਕਰਕੇ ਦਿਖਾਓ ਕਿਤੇ ਇਹ ਨਾ ਹੋ ਜਾਵੇ ਪੰਜਾਬ 'ਚ ਇੱਦੇ ਹਾਲਾਤ ਮਾੜੇ ਹੋ ਜਾਣ ਕਿਤੇ ਜਿਹੜਾ 3 ਦੌਰ ਜਿਹੜਾ ਪੁਰਾਣਾ ਦੌਰ ਸੀ ਨਾ ਉਹ ਵਾਪਸ ਨਾ ਆਵੇ ਇਸ ਕਰਕੇ ਤੁਹਾਡੇ ਅੱਗੇ ਹੱਥ ਜੋੜਦੇ ਆ ਕਿ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਖਤਮ ਨਾ ਕੀਤਾ ਜਾਵੇ ਚੰਗੇ ਕੰਮ ਕਰਕੇ ਚੰਗੇ ਨੌਜਵਾਨਾਂ ਨੂੰ ਅੱਗੇ ਲੱਗ ਜਿਹੜੇ ਮਾੜੇ ਨੌਜਵਾਨ ਹੈ ਗਲਤ ਨੌਜਵਾਨ ਹੈ ਉਹਨਾਂ ਦੇ ਬਾਰੇ ਇਨਕੁਆਇਰੀ ਕਰ ਲੈਣ ਤਾਂ ਜੋ ਕਿਤੇ ਇਹਨੂੰ ਗਲਤ ਬੰਦੇ ਦੇ ਨਾਲ ਚੰਗਾ ਬੰਦਾ ਨਾ ਰਗੜਿਆ ਜਾਵੇ ਇਹਦੇ ਉੱਤੇ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਠੀਕ ਹੈ ਗੋਸ਼ਾ ਜੀ ਜਗਮੀਤ ਢਿੱਲੋਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਪੰਜਾਬ ਦੀ ਜਵਾਨੀ ਹੈ ਉਹਨੂੰ ਬਚਾਉਣ ਦੇ ਲਈ ਕੀ ਉਪਰਾਲਾ ਕਰਨਾ ਚਾਹੀਦਾ ਹੈ ਜੀ ਮੈਂ ਸਮਝਦਾ ਕਿ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਦੇਖੋ ਕਹਿੰਦੇ ਵਿਹਲਾ ਘਰ ਸ਼ੈਤਾਨ ਦਾ ਘਰ ਹੁੰਦਾ ਹੈ ਕਿ ਜਦੋਂ ਕੋਈ ਇਨਸਾਨ ਵਿਹਲਾ ਹੁੰਦਾ ਹੈ ਤਾਂ ਉਸਦਾ ਸ਼ੈਤਾਨੀ ਵੱਲ ਨੂੰ ਧਿਆਨ ਜਾਂਦਾ ਹੈ ਜਿਹੜੇ ਪੰਜਾਬ ਦੇ ਬਹੁਤ ਨੌਜਵਾਨ ਨੇ ਮੈਂ ਸਮਝਦਾ ਕਿ ਜਿਹੜੇ ਪਿਛਲੇ ਸਾਲ ਜਦੋਂ ਕਾਂਗਰਸ ਦੀ ਸਰਕਾਰ ਸੀ ਸਾਡੇ ਚਾਰ ਜਗਤਾਰ ਸੰਘੇੜਾ ਜੀ ਬੈਠੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਆਪਣੇ ਭਗਵੰਤ ਮਾਨ ਜੀ ਨੂੰ ਬੇਨਤੀ ਕਰਿਓ ਕਿ ਸਾਡੇ 4,000 ਨੌਜਵਾਨਾਂ ਦੀ ਪੁਲਿਸ ਦੀ ਭਰਤੀ ਪ੍ਰਕਿਰਿਆ ਪੂਰੀ ਹੋ ਚੁੱਕੀ ਸੀ ਜਿਨ੍ਹਾਂ ਨੇ ਟੈਸਟ ਵੀ ਕਲੀਅਰ ਕਰ ਲਿਆ ਸੀ ਉਹਨਾਂ ਨੂੰ ਤੁਸੀਂ ਅਗਰ ਛੇਤੀ ਕੀ ਉਹ ਡਿਮਾਂਡ ਵੀ ਕਰ ਰਹੇ ਨੇ ਉਹਨਾਂ ਨੂੰ ਤੁਸੀਂ ਨੌਕਰੀਆਂ ਦੇ ਸਰਟੀਫਿਕੇਟ ਦੇ ਦਿਓ ਰੈਦਰ ਦੈਨ ਕਿ ਤੁਸੀਂ ਹੋਰ ਨੌਕਰੀਆਂ ਦੇ ਪਬਲੀਕੇਸ਼ਨ ਕਰ ਰਹੇ ਹੋ ਚੰਗੀ ਗੱਲ ਹੈ ਬਟ ਜਿਨ੍ਹਾਂ ਦੀ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਨੌਕਰੀ ਵਾਲੇ ਪਾਸੇ ਲਾਓ ਉਸ ਤੋਂ ਅੱਗੇ ਮੈਂ ਗੱਲ ਕਰਾਂ ਕਿ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਫਿਰ ਤੋਂ ਐਕਟੀਵੇਟ ਹੋ ਚੁੱਕੇ ਨੇ ਚਾਹੇ ਤੁਸੀਂ ਦੇਖ ਲਓ ਚਾਹੇ ਕੋਈ ਵੀ ਦੇਖ ਲਿਓ ਖਾਲਿਸਤਾਨੀ ਲੋਕ ਜਿਨ੍ਹਾਂ ਦਾ ਇੱਕ ਸੋਚ ਹੈ ਖਾਲਿਸਤਾਨੀ ਪੱਖੀ ਤੇ ਮੈਂ ਸਮਝਦਾ ਸਾਈਬਰ ਕ੍ਰਾਈਮ ਸਾਈਬਰ ਸੈੱਲ ਹੈ ਜਿਹੜਾ ਪੰਜਾਬ ਦਾ ਪੰਜਾਬ ਸਰਕਾਰ ਨੂੰ ਉਸ ਤੇ ਕਾਫੀ ਹੱਦ ਤੱਕ ਵੀ ਵਿੱਚ ਕਾਂਗਰਸ ਸਰਕਾਰ ਨੇ ਦਿੱਤਾ ਸੀ ਉਸ ਤੇ ਕਾਫੀ ਹੱਦ ਤੱਕ ਗੌਰ ਕਰਕੇ ਕਿਉਂਕਿ ਸਭ ਤੋਂ ਵੱਧ ਅੱਜ ਕੱਲ੍ਹ ਅਗਰ ਨੌਜਵਾਨਾਂ ਨੂੰ ਵਰਗਲਾਉਂਦਾ ਹੈ ਤਾਂ ਉਹ ਸੋਸ਼ਲ ਮੀਡੀਆ ਦਾ ਉਸਦੇ ਵਿੱਚ ਖਾਸਮ ਖਾਸ ਹੱਥ ਹੈ ਅਗਰ ਉਸ ਤੇ ਵੀ ਅਤੇ ਰਹੀ ਗੱਲ ਤੀਜੀ ਉਹ ਬਾਰਡਰ ਰੇਂਜ ਦੇ ਚਾਹੇ ਉਹ ਬਾਰਡਰ ਰੇਂਜ ਦੇ ਆਈ ਜੀ ਨੇ DIG ਨੇ ਚਾਹੇ ਬਾਰਡਰ ਸਿਕਿਉਰਿਟੀ ਫੋਰਸਿਸ ਨੇ ਜੋ ਕਿ BJP ਸੈਂਟਰ ਸਰਕਾਰ ਦੇ ਅੰਡਰ ਆਉਂਦੀਆਂ ਨੇ ਉਹਨਾਂ ਨੂੰ ਵੀ ਉੱਥੇ ਸਖਤੀ ਨਾਲ ਮੁਸਤੈਦੀ ਦੇ ਨਾਲ ਉੱਥੇ ਗੌਰ ਕਰਨਾ ਚਾਹੀਦਾ ਹੈ ਤਾਂ ਕਿ ਡਰੋਨ ਰਾਹੀਂ ਕੁਛ ਅੰਦਰ ਨਾ ਆ ਸਕੇ ਅਤੇ ਉੱਥੇ ਨਾ ਤਾਂ ਨਸ਼ਾ ਅੰਦਰ ਆਵੇ ਅਤੇ ਨਾ ਹੀ ਹਥਿਆਰ ਅੰਦਰ ਆਉਣ ਜਿਸ ਦੇ ਨਾਲ ਨੌਜਵਾਨਾਂ ਅਤੇ ਹੋਰ ਪੰਜਾਬੀਆਂ ਦਾ ਰੁਝਾਨ ਇਸ ਪਾਸੇ ਠੀਕ ਹੈ ਜਗਮੀਤ ਢਿੱਲੋਂ ਲਾਸਟ ਦੇ ਵਿੱਚ ਜਗਤਾਰ ਸਿੰਘ ਸੰਘੇੜਾ ਜੀ ਤੋਂ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਪੰਜਾਬ ਸਰਕਾਰ ਕੀ ਉਪਰਾਲੇ ਕਰੇਗੀ ਕਿ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਚਾਹੇ ਨਸ਼ੇ ਦੇ ਲਈ ਆਪਾਂ ਕਹੀਏ ਜਾਂ ਅੱਤਵਾਦੀ ਘਟਨਾਵਾਂ ਨੇ ਉਹਨਾਂ ਨੂੰ ਰੋਕਣ ਦੇ ਲਈ ਪੰਜਾਬ ਦੀ ਜਵਾਨੀ ਨੂੰ ਸਹੀ ਰਸਤੇ ਪਾਉਣ ਦੇ ਲਈ ਪੰਜਾਬ ਸਰਕਾਰ ਦਾ ਕੀ ਉਪਰਾਲਾ ਹੋ ਸਕਦਾ ਹੈ ਰਵਾਇਤੀ ਪਾਰਟੀਆਂ ਨੇ ਸਮੇਤ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਕਾਂਗਰਸ ਪਾਰਟੀ ਇਹਨਾਂ ਨੇ ਜਿਹੜਾ ਨਸ਼ਾ ਘਰ ਘਰ ਪਹੁੰਚਾਇਆ ਬੇਰੁਜ਼ਗਾਰੀ ਸਿਰਿਆਂ ਤੇ ਪਹੁੰਚੀ ਹੈ ਔਰ ਜਿਹੜੀਆਂ ਨੌਕਰੀਆਂ ਸੀਗੀਆਂ ਉਹ ਵੀ ਇਹਨਾਂ ਨੇ ਐਡਹੋਕ ਬਣਾ ਦਿੱਤੀਆਂ ਆਮ ਆਦਮੀ ਪਾਰਟੀ ਜਿਹੜੀ ਆ ਰਾਸ਼ਨ ਘਰ ਘਰ ਪਹੁੰਚਾ ਰਹੀ ਆ ਤੇ ਨਾਲ ਬੱਚਿਆਂ ਨੂੰ ਨੌਕਰੀਆਂ ਦੇ ਰਹੀ ਆ ਜੇ ਕੋਈ ਘਟਨਾਵਾਂ ਕਰਦੇ ਆ ਸਿਆਸੀ ਗੱਲ ਕੀਤੀ ਸੀ ਤੁਸੀਂ ਨੌਕਰੀਆਂ ਦੀ ਉਹਨੂੰ ਇੱਕਦਮ ਕੰਟਰੋਲ ਕੀਤਾ ਜਾ ਰਿਹਾ ਕਿਸ ਨੇ ਮੰਗਿਆ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਨੇ
बच्चे जेड़े जो रुजगार मिलेगा शांति रंगला बन गया रंगला बन गया लॉ एंड ऑर्डर स्थिति कंट्रोल की जा रही है जगमीत ढिल्लों कांग्रेस पार्टी तो उन्होंने बहुत बहुत धन्यवाद बीजेपी तो गुरदीप सिंह गोशा उन्होंने बहुत बहुत धन्यवाद जगतार सिंह संघेड़ा आम आदमी पार्टी तो साडे नाल जुड़े से उन्होंने बहुत बहुत धन्यवाद अज असी गलबात की है जिहड़ी करनाल दे विच जिहड़ी घटना हुई है अतवादी घटना हुई है ओदे उत्ते पुलिस ने शिकंजा कसिया है उन्होंने गिरफ्तार किया है सो प्रशासन की पुलिस प्रशासन की जे पंजाब सरकार की गल करिए पंजाब पुलिस की गल करिए हरियाणा पुलिस की गल करिए उन्होंने एक सांझे एक पहल दे नाल जिहड़ा ये अज बहुत वड्डी जिहड़ी घटना हो सकती सी उहनू बचाया गया ये वधिया गल है पर पंजाब की जवानी नू बचाण दे लई भी असी गल कीती है उन्हां दे नाल कि सारे जिहड़े साडे मेहमान सी उन्हां दे नाल गल कीती है कि पंजाब दे नौजवानां नू इस गलत रस्ते ते जाण लई रोकण लई पंजाब दीआं जिन्नीआं भी पार्टियां ने जां कहीए देश दीआं जिन्नीआं भी पार्टियां ने उन्हां नू इक उपराला जिहड़ा है ਉਹ ਜ਼ਰੂਰ ਕਰਨਾ ਚਾਹੀਦਾ ਹੈ ਸੋ ਕੱਲ੍ਹ ਫਿਰ ਕਿਸੇ ਨਵੇਂ ਮੁੱਦੇ ਦੇ ਨਾਲ ਨਵੇਂ ਮਹਿਮਾਨਾਂ ਦੇ ਨਾਲ ਚਰਚਾ ਕਰਾਂਗੇ ਉਦੋਂ ਤੱਕ ਦੇਖਦੇ ਰਹੋ ਇੰਡੀਆ ਨਿਊਜ਼ ਪੰਜਾਬ ਧੰਨਵਾਦ ਅਰੇ ਭਈਆ